प्रवासी मजदूर जो कि बिहार का कोई जिमें भैया कह देंगे पंजाबी साड़ी बोली च वो रहिंदा सीगा, पर 10 साल की वफादारी 10 साल का जिहड़ा उस परिवार ने उत्ते भरोसा किया वो सारा सपेंटा च उन्हें खत्म करता। एक निक्की जी बच्ची नाल पहलों खेह खराबी करने की कोशिश की फिर वह कतल कर। एक सिख सरदार ने कित भइए कहता यूपी दे भी थोड़ा जहा पासे हो जा भी तू मेरे सिर उत्ते खड़ के बीड़ी क्यों पी रहे। तो उन्हें उस सिख सरदार की दस्तार जिहड़ी है वो ला दिती। जिहड़ा एक सिख सुभा उहदा नजायज फायदा लैंदिया होया जिहड़ी किसी बड़े प्रवासी मजदूर यूपी बिहार के बंदे इत्थे सहूलत बन के आए सी अज एक समस्या का रूप धारण कर चुके। 10 साल तो जिस जो प्रवासी मजदूर से उन्हों पूरा इतने उन्होंने घर घर दे जिया वो रख्या होना पर उन्हें पूरा किरक नहीं की परिवार उत्ते जहा जुलम किया बच्ची नूं कतल कर दिता है। पंजाब पंजाबियों का है तो पंजाबी लोगों नूं जिन्नी लेबर की लोड़ आ भी यह लोड़ तो वध आ रहे ते इत्थे जेकर चार जने की गुंजाइश है जे 400 बंदा आजूगा तो प्रॉब्लम आजूगी। पहला ही इंडिया ने पंजाब नूं सिख सूबा मन के इत्थे पंजाबी बोली का जां इत्थों दे धर्म का इत्थों दे सभ्याचार का घाण करन लई अरबां खरबां रुपये खर्चे। पहला साडे लोग जांदे सी बाहरले मुल्कां च 2 साल 4 साल 10 साल ला के वापस आउंदे हुंदे सी हुण वापस मुड़न लई कोई नहीं जांदा। जिहड़े बजुर्ग सारी उम्र इत्थे पैसे खर्च के कोठियां महिला वर्गे घर बनाई बैठे आ जिन्हां च भइए बड़े ने वह हौली हौली उन्हां दा बाहरलिआं दा इह हुंदा कि जदों बजुर्ग चढ़ाई कर गए जदों उन्ना टाइम रखी रखो हुण के वेच देंगे। TV 84 उत्ते प्रोग्राम खबर की खबर देख के देख रहे सारे दर्शकों नूं मैं सरबजीत सिंह घुमाण फतेह अर्ज करदा जी वाहिगुरू जी का खालसा वाहिगुरू जी की फतेह। खन्ने दे इलाके दे विच्चों एक खबर आई आ भी एक उत्थे मोटर ते 10 साल तो प्रवासी मजदूर जो कि बिहार का कोई जिवें भइया कह दिंदे पंजाबी साडी बोली च वो रहिंदा सीगा, पर 10 साल की वफादारी 10 साल का जिहड़ा उस परिवार ने उत्ते भरोसा किया वो सारा सकेंटां च उन्हें खत्म करता। एक निक्की जी बच्ची नाल पहलों खेह खराबी करन दी कोशिश कीती फिर उहदा कतल कर दित्ता। इह गल अजे किसी कंडे बन्ने लगी नहीं सी जद नूं होर खबर आ गई भी इत्थे जंडियाला गुरु अमृतसर दे नाल ही एक साडे कस्बा है बड़ा मशहूर कस्बा उत्थे मंडी दे विच एक सिख सरदार ने किते भइए नूं कहता यूपी दे नूं भी थोड़ा जिहा पासे हो जा भी तूं मेरे सिर दे उत्ते खड़ के बीड़ी क्यों पी रहे। ते उहने उस सिख सरदार की दस्तार जिहड़ी है वह ला दित्ती ते काफ़ी ज़्यादा ये मामला भखिया हो। तीजे पासे भाई जुगराज सिंह खालसा जिहड़े सिख संघर्ष दे विच बहुत वड्डी शख्सियत होए ने उन्हां दा पिंडा चीमा खुड्डी तो पंजाब दे बहुत सारे थावां तो जमीन जिहड़ी आ अक्वायर हो रही है सरकार जमीन अक्वायर करके उत्थे दी सड़क कढ़ रही है ते जिहड़ी आ सड़क बन रही आ उह लोकां नूं जिथे जिथे तां जमीन दा रेट सही मिलदा उत्थे काम चल जांदा पर जिथे लोकां दी तसल्ली नहीं हुंदी उत्थे विरोध हुंदा। सो चीमा खुड्डी दे विच वी किसे परिवार नूं जिन्ने पैसे मिलने चाहीदे सी उस जमीन दे जिहदा पहलों वादा भी कीता होया प्रशासन ने दसदे आ उह दित्तिआं बगैर ही जदों कब्जा होण लग्गिआ ते उह परिवार दे बजुर्ग जां परिवार दीआं माईआं बीबीआं उत्थे जा के जदों रोकण लगे कहण लगे कि भाई साडा हजे बणदा हिस्सा नहीं सानूं मिलिआ तां उत्थे पुलिस मुलाजमां ने उहनां नाल धक्काशाही कीती बजुर्गां नूं कुट्टिआ मारिआ। सब तों भैड़ी जिहड़ी वीडियो बन के सामने आई आ वी इक पुलिस मुलाजम जिहड़ा है उह इक बीबी दे थप्पड़ मार रिहा। ਇਹ ਸਾਰਾ ਜਿਹੜਾ ਮਾਹੌਲ ਪੰਜਾਬ ਦੇ ਵਿੱਚ ਇਸ ਵੇਲੇ ਆ ਇਹ ਪੰਜਾਬ ਦੇ ਸਿੱਖਾਂ ਦੀ ਸਾਡੀ ਇੱਥੋਂ ਦੀ ਅਸਲ ਜਿਹੜੀ ਸਾਡੀ ਸਥਿਤੀ ਆ ਉਹਦਾ ਇੱਕ ਮੂੰਹ ਬੋਲ ਦੀ ਤਸਵੀਰ। ਸਾਡੇ ਬਹੁਤ ਸਾਰੇ ਭੈਣ ਭਰਾ ਸਾਨੂੰ ਮਤਾਂ ਦਿੰਦੇ ਆ ਵੀ ਤੁਸੀਂ ਐਵੇਂ ਪਿੱਟਦੇ ਰਹਿੰਦੇ ਹੋ ਡੈਮੋਕ੍ਰੇਸੀ ਆ
ਤੁਸੀਂ ਐਵੇਂ ਇੱਥੇ ਕਹਿੰਦੇ ਰਹਿੰਦੇ ਹੋ ਅਸੀਂ ਗੁਲਾਮ ਹਾਂ, ਕਾਹਦੀ ਗੁਲਾਮੀ ਆ, ਮੌਜਾਂ ਤੁਸੀਂ ਕਰਦੇ ਹੋ ਜੋ ਜੀ ਕਰਦਾ ਬੋਲਦੇ ਹੋ, ਤੇ ਅਜੇ ਤੁਸੀਂ ਗੁਲਾਮ ਹੋ। ਬੜੇ ਮਿਹਣੇ ਮਾਰਦੇ ਆ ਵੀ ਐਵੇਂ ਤੁਹਾਨੂੰ ਖਾਂਦਿਆਂ ਪੀਂਦਿਆਂ ਨੂੰ ਛੜਾ ਮਾਰਨ ਦੀ ਆਦਤ ਪੈ ਗਈ ਆ, ਤੇ ਇੱਥੇ ਤਾਂ ਹਰ ਸੁੱਖ ਸਹੂਲਤਾਂ, ਕੋਈ ਕਿਸੇ ਕਿਸਮ ਦੀ ਧੱਕੇਸ਼ਾਹੀ ਨਹੀਂ ਹੈਗੀ। ਪਰ ਹਕੀਕਤ ਇਹ ਆ ਕਿ ਪੰਜਾਬ ਜਿਹੜਾ ਕਿ ਸਿੱਖ ਹੋਮਲੈਂਡ ਆ, ਇੱਥੋਂ ਸਿੱਖਾਂ ਦਾ ਜਿਹੜਾ ਰੁਤਬਾ, ਸਿੱਖਾਂ ਦਾ ਜਿਹੜਾ ਇੱਥੇ ਸਿੱਖਾਂ ਦੀ ਹੈਸੀਅਤ ਆ, ਉਹਨੂੰ ਖਤਮ ਕਰਕੇ ਇਸ ਖਿੱਤੇ ਨੂੰ, ਇਸ ਧਰਤੀ ਨੂੰ, ਸਾਰਿਆਂ ਦੀ ਸਾਂਝੀ ਧਰਤੀ, ਵੀ ਸਾਰੇ ਭਾਰਤ ਦੇ ਜਿਹੋ ਜਿਹੇ ਵੀ ਲੋਕ ਨੇ ਉਹ ਸਾਰੇ ਇੱਥੇ ਆ ਕੇ ਵਸ ਜਾਣ, ਤੇ ਪੰਜਾਬ ਦੇ ਲੋਕਾਂ ਨੂੰ ਜਿਹੜੇ ਅਸਲ ਵਾਰਸ ਆ ਇੱਥੋਂ ਦੇ ਉਹਨਾਂ ਨੂੰ ਭਜਾ ਦਿੱਤਾ ਜਾਵੇ, ਤੇ ਜਿਹੜੇ ਬਚਣ ਉਹਨਾਂ ਦੀ ਕੋਈ ਸੱਦ ਪੁੱਛ ਨਾ ਹੋਵੇ। ਇਸ ਵੇਲੇ ਬਹੁਤ ਵੱਡੀ ਗਿਣਤੀ ਵਿੱਚ ਲੋਕਾਂ ਦਾ ਪ੍ਰਵਾਸ ਹੋ ਰਿਹਾ, ਬਾਹਰਲੇ ਮੁਲਕਾਂ ਨੂੰ ਜਾ ਰਿਹਾ, ਚਾਹੇ ਉਹ ਕੋਈ ਜਿਹੜੇ ਦੁਬਈ ਜਾਂ ਅਰਬ ਮੁਲਕਾਂ ਨੂੰ ਜਾਂ ਜਿਹੜੇ ਯੂਰੋਪੀਅਨ ਮੁਲਕ ਨੇ ਉੱਥੇ ਲੇਬਰ ਕਰਨ ਜਾਂਦੇ ਆ, ਫਿਜੀਕਲ ਸਰੀਰਕ ਲੇਬਰ ਕਰਦੇ ਆ, ਜਾਂ ਦੂਜੇ ਤਰ੍ਹਾਂ ਦੀ ਲੇਬਰ ਆ ਜਿਹੜੀ ਦਿਮਾਗੀ, ਜਿਹਦੇ 'ਚ ਸਰੀਰਕ ਬਲ ਦਾ ਘੱਟ ਲੱਗਦਾ, ਕੈਨੇਡਾ ਅਮੈਰੀਕਾ ਅਤੇ ਹੋਰਨਾਂ ਮੁਲਕਾਂ ਦੇ ਵਿੱਚ ਕੰਮ ਕਰਦੇ ਆ ਸਾਡੇ ਭਰਾ ਭੈਣਾਂ। ਇਹ ਸਾਡੇ ਸਮਾਜ ਦੀ ਕਰੀਮ ਆ, ਮਤਲਬ ਇਹਨਾਂ ਦੇ ਪੱਲੇ ਕੁਛ ਹੈਗਾ, ਉੱਥੇ ਜਾ ਕੇ ਕਾਮਯਾਬ ਹੁੰਦੇ ਆ, ਉੱਥੋਂ ਦਾ ਸਿਸਟਮ ਇਹਨਾਂ ਨੂੰ ਓਕੇ ਕਰਦਾ, ਅਲਾਓ ਕਰਦਾ, ਹਰ ਤਰੀਕਾਂ ਦੀ ਇਹਨਾਂ ਦੀ ਜਿਹੜੀ ਯੂਟੀਲਾਈਜੇਸ਼ਨ ਹੁੰਦੀ ਹੈ, ਤੇ ਉੱਥੇ ਜਾ ਕੇ ਇਹ ਬੜੀ ਜਲਦੀ ਕਾਮਯਾਬ ਹੋ ਜਾਂਦੇ। ਇਹਨਾਂ ਦਿਨਾਂ ਦੇ ਵਿੱਚ ਕੈਨੇਡਾ ਅਮਰੀਕਾ ਤੇ ਹੋਰਨਾਂ ਬਹੁਤ ਸਾਰੇ ਮੁਲਕਾਂ ਤੋਂ ਬਹੁਤ ਕੁਝ ਆ ਰਿਹਾ ਕਿ ਜੀ ਉੱਥੇ ਹੁਣ ਪਹਿਲਾਂ ਵਾਲੇ ਹਾਲਾਤ ਨਹੀਂ ਰਹੇ। ਬੜੀ ਇਸ ਤਰ੍ਹਾਂ ਦੀ ਚਰਚਾ ਹੁੰਦੀ ਆ ਕਿ ਹੁਣ ਕੈਨੇਡਾ 'ਚ ਪਹਿਲਾਂ ਵਾਂਗੂ ਸੈੱਟ ਹੋਣਾ ਸੌਖਾ ਨਹੀਂ ਰਿਹਾ, ਹੁਣ ਉੱਥੇ ਆਹ ਗੜਬੜ ਹੋ ਗਈ, ਆਹ ਰੇਟ ਵੱਧ ਗਿਆ, ਕੋਰੋਨਾ ਤੋਂ ਬਾਅਦ ਵਿੱਚ ਸਾਰੇ ਸੰਸਾਰ ਦੇ ਵਿੱਚ ਹੀ ਪੰਗੇ ਪਏ ਹੋਏ ਨੇ। ਇਹੋ ਜਿਹੀਆਂ ਗੱਲਾਂ ਇੱਥੇ ਜਦੋਂ ਪੰਜਾਬ 'ਚ ਲੋਕ ਸੁਣਦੇ ਆ ਉਹ ਕਹਿੰਦੇ ਚੱਲਦਾ ਹੀ ਰਹਿਣਾ ਹੈਗਾ, ਚਲੋ ਚਲੀ। ਜਿਹੜੇ ਬੰਦੇ ਅੱਜ ਵੀ ਕੈਨੇਡਾ ਨੂੰ ਜਾਂ ਹੋਰਨਾਂ ਮੁਲਕਾਂ ਨੂੰ ਛਾਲਾਂ ਮਾਰ ਕੇ ਜਾ ਰਹੇ ਨੇ, ਬੇਸ਼ੱਕ ਉੱਥੇ ਗਏ ਹੋਏ ਲੋਕ ਸੱਚਾਈ ਵੀ ਦੱਸਦੇ ਨੇ ਕਿ ਪਹਿਲਾਂ ਵਾਲੇ ਮਾਹੌਲ ਨਹੀਂ ਹੈਗੇ, ਉਹ ਯਕੀਨ ਆ ਉਹਨਾਂ ਨੂੰ ਕਿ ਇੱਥੇ ਨਾਲੋਂ ਫੇਰ ਵਧੀਆ ਰਵਾਂਗੇ। ਮੇਰਾ ਖੁਦ ਦਾ ਭਾਣਜਾ ਸਾਡੇ ਸਾਰਿਆਂ ਦੇ ਕਹਿਣ ਦੇ ਬਾਵਜੂਦ ਕਿ ਇੱਥੇ ਆਪਾਂ ਵਧੀਆ ਰਵਾਂਗੇ, ਕਹਿੰਦਾ ਨਹੀਂ ਜੀ, ਇੱਥੇ ਆਪਦੀ ਬਣੀ ਬਣਾਈ ਦੁਕਾਨ ਛੱਡ ਕੇ ਬਾਹਰ ਨੂੰ ਭੱਜੇ। ਉਹ ਜਿਹੜੇ ਸਾਡੇ ਬੱਚੇ ਇੱਥੇ ਇਸ ਸਿਸਟਮ ਦੇ ਵਿੱਚ ਰਹਿ ਕੇ ਰਾਜ਼ੀ ਨਹੀਂ, ਤੇ ਇੱਥੇ ਪਤਾ ਨਹੀਂ ਕਿਹੜੇ ਪੁਲਸੀਏ ਨੇ ਤੁਹਾਡੀ ਬੇਇੱਜ਼ਤੀ ਕਰ ਦੇਣੀ ਆ, ਕਿਹੜੇ ਲੀਡਰ ਦੇ ਚਮਚਿਆਂ ਨੇ ਤੁਹਾਨੂੰ ਜਲੀਲ ਕਰ ਜਾਣਾ, ਤੁਹਾਡਾ ਕਸੂਰ ਹੋਵੇ ਨਾ ਹੋਵੇ ਤੁਸੀਂ ਹਰ ਵੇਲੇ ਇੱਕ ਡਰੇ ਹੋਏ ਰਹਿੰਦੇ ਹੋ ਵੀ ਪਤਾ ਨਹੀਂ ਕੀ ਪੰਗਾ ਪੈ ਜਾਣਾ। ਜੇ ਤੁਸੀਂ ਇੱਥੇ ਇਹ ਕਹੋ ਕਿ ਆਪਾਂ ਸਾਰੇ ਨਿਯਮ ਕਾਨੂੰਨ ਜਿਹੜੇ ਨੇ ਉਹ ਮੰਨਦੇ ਹਾਂ ਤੇ ਆਪਾਂ ਆਰਾਮ ਨਾਲ ਜ਼ਿੰਦਗੀ ਕੱਢ ਲਾਂਗੇ, ਤਾਂ ਵੀ ਹਰ ਵੇਲੇ ਇੱਕ ਸਹਿਮ, ਇੱਕ ਦਹਿਸ਼ਤ ਦਾ ਜਿਹੜਾ ਪਰਛਾਵਾਂ ਉਹ ਤੁਹਾਡੇ ਦਿਲ ਦਿਮਾਗ ਦੇ ਉੱਤੇ, ਤੁਹਾਡੀ ਮਾਨਸਿਕਤਾ ਤੇ ਹਰ ਵੇਲੇ ਤੁਹਾਨੂੰ ਡਰਾਈ ਰੱਖਦਾ। ਇਹੋ ਜਿਹੇ ਮਾਹੌਲ ਦੇ ਵਿੱਚ ਧਰਮ ਦੇ, ਰਾਜਨੀਤੀ ਦੇ, ਅਰਥਚਾਰੇ ਦੇ, ਸਮਾਜਿਕ ਤੇ ਸੱਭਿਆਚਾਰਕ ਜਿਹੜੇ ਅਟੈਕ ਨੇ, ਜਿਹੜੇ ਦੂਜੇ ਪਾਸਿਓਂ ਹਮਲੇ ਹੁੰਦੇ ਨੇ, ਉਹਨਾਂ ਨਾਲ ਲੜਨਾ ਭਿੜਨਾ ਵੀ ਆਪਾਂ ਹੀ ਆ, ਆਪਣੀ ਕੌਮ ਦੇ ਹੱਕਾਂ ਦੀ ਰਾਖੀ ਵੀ ਕਰਨੀ ਆ। ਪਰ ਜੇ ਜੇਬ 'ਚ 4 ਪੈਸੇ ਹੋਣਗੇ ਤਾਂ ਹੀ ਬੰਦਾ ਕੋਈ ਦੂਜੀ ਗੱਲ ਕਰਦਾ, ਪੇਟ ਨਾ ਪਈਆਂ ਰੋਟੀਆਂ ਤੇ ਸਾਰੀਆਂ ਗੱਲਾਂ ਖੋਟੀਆਂ, ਫਿਰ ਹੋਰ ਕੋਈ ਗੱਲ ਉੱਥੇ ਚੇਤੇ ਆਉਂਦੀ ਆ ਜਦੋਂ ਜੇਬ 'ਚ ਦਵਾਨੀ ਨਾ ਹੋਵੇ। ਸੋ ਪਹਿਲਾਂ 4 ਪੈਸੇ ਖੜੇ ਕਰੀਏ, ਤੇ ਇੱਥੋਂ ਦਾ ਸਾਰਾ ਸਿਸਟਮ ਸਾਡੇ ਕੋਲੋਂ ਪੈਸਾ ਹੀ ਖੋਣ ਤੇ ਲੱਗਿਆ ਹੋਇਆ ਵਾ, ਵੀ ਇੱਥੋਂ ਦੇ ਜਿਹੜੇ ਸਿੱਖ ਨੇ ਉਹਨਾਂ ਦੀ ਜੇਬ 'ਚ ਦਵਾਨੀ ਨਹੀਂ ਰਹਿਣ ਦੇਣੀ। ਜਿਹੜੀ ਗੱਲ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਹਿੰਦੇ ਹੁੰਦੇ ਸੀ ਵੀ ਪੰਜਾਬ ਦੇ ਲੋਕਾਂ ਨੂੰ, ਸਿੱਖਾਂ ਨੂੰ ਘਸਿਆਰਾ ਬਣਾਉਣ ਦੀ ਜਿਹੜੀ ਸਾਜ਼ਿਸ਼ ਹੈ, ਉਹ ਇਸ ਵੇਲੇ ਪੂਰੇ ਸਿਖਰ ਤੇ ਆ। ਪੰਜਾਬ ਦੇ ਦਰਿਆਈ ਪਾਣੀ ਲੁੱਟੇ ਜਾ ਰਹੇ ਨੇ, ਪੰਜਾਬ ਦੇ ਜਿਹੜੇ ਪੀਣ ਵਾਲੇ ਪਾਣੀ ਆ, ਧਰਤੀ ਹੇਠਲੇ ਪਾਣੀ ਆ, ਉਹ ਪਲਿਊਟ ਕੀਤੇ ਜਾ ਰਹੇ ਆ, ਜਾਣੀ ਕਿ ਉਹ ਦੂਸ਼ਿਤ ਕੀਤੇ ਜਾ ਰਹੇ ਆ। ਇੰਨੀਆਂ ਖਤਰਨਾਕ ਬਿਮਾਰੀਆਂ ਲੱਗ ਰਹੀਆਂ ਨੇ ਬਈ, ਇੱਕ ਬਠਿੰਡੇ ਤੋਂ ਜਿਹੜੀ ਰਾਜਸਥਾਨ ਨੂੰ ਰੇਲ ਗੱਡੀ ਜਾਂਦੀ ਆ ਉਹਦਾ ਨਾਂ ਹੀ ਹੁਣ ਕੈਂਸਰ ਵਾਲੀ ਟ੍ਰੇਨ, ਕੈਂਸਰ ਐਕਸਪ੍ਰੈਸ ਵੱਜ ਗਿਆ, ਵੀ ਇਹ ਤਾਂ ਕੈਂਸਰ ਵਾਲਿਆਂ ਨੂੰ ਲੈ ਕੇ ਜਾਂਦੀ। ਜਿਹੜੇ ਇੱਥੇ ਵਾਕਿਆ ਹੀ ਜਿਹਨਾਂ ਨੂੰ ਲੋੜ ਆ, ਜਿਹਨਾਂ ਦੇ ਪੱਲੇ ਕੁਛ ਹੈ ਨਹੀਂ ਗਾ, ਜਿਹੜੇ ਸੋਚਦੇ ਆ ਕਿ ਜੇ ਬਾਹਰ ਜਾਈਏ 4 ਪੈਸੇ ਜੁੜ ਜਾਣਗੇ, ਉਹਨਾਂ ਦੀ ਗੱਲ ਤਾਂ ਇੱਕ ਪਾਸੇ ਰਹੀ। ਜਿਹੜੇ ਵੱਡੇ ਅਹੁਦਿਆਂ ਤੇ ਨੇ, IPS IAS ਅਫਸਰ ਨੇ, ਉਹਨਾਂ ਦੇ ਵੀ ਨਿਆਣੇ, ਉਹਨਾਂ ਨੂੰ ਵੀ ਇਹੀ ਲੱਗਦਾ ਕਿ ਛੇਤੀ ਇੱਥੋਂ ਨਿਕਲ ਚੱਲੋ। ਸੋ ਜਿਹੜਾ ਖਾੜਕੂਵਾਦ ਦੇ ਨਾਂ ਦੇ ਉੱਤੇ ਕਈ ਬੰਦੇ ਗੱਲਾਂ ਕਰਦੇ ਸੁਣਦੇ ਆ, ਉਹ ਕਹਿਣਗੇ ਕਿ ਜੀ ਬਹੁਤ ਨੁਕਸਾਨ ਹੋ ਗਿਆ ਤੇ ਉਹ ਵਧੀਆ ਹੋ ਗਿਆ ਜੀ, ਖਾੜਕੂਵਾਦ ਖਤਮ ਹੋ ਗਿਆ ਤੇ ਬਚ ਗਏ, ਨਹੀਂ ਤਾਂ ਕੰਮ ਖਰਾਬ ਸੀ।
ਉਹ ਜਦੋਂ ਇਹ ਜਿਹੜੇ ਭਾਰਤੀ ਮੁੱਖਧਾਰਾ ਨੂੰ ਮੱਥਾ ਟੇਕੀ ਬੈਠੇ ਲੋਕ ਨੇ, ਜਿਹੜੇ IAS IPS ਬਣੇ ਲੋਕ ਨੇ, ਜਿਨ੍ਹਾਂ ਦਾ ਭਾਰਤ ਦੇ ਸਿਸਟਮ 'ਚ ਯਕੀਨ ਆ ਤੇ ਖਾਲਿਸਤਾਨ ਦੇ ਜਾਂ ਖਾੜਕੂ ਸੰਘਰਸ਼ ਦੇ ਉਲਟ ਨੇ, ਉਹਨਾਂ ਸਾਰਿਆਂ ਨੇ ਜੇਕਰ ਪਿਛਲੇ 30-35 ਸਾਲਾਂ ਦੇ ਵਿੱਚ, ਕਿਉਂਕਿ 1995 'ਚ ਬੇਅੰਤਾਂ ਬੁੱਚੜ ਮਰਨ ਤੋਂ ਬਾਅਦ ਇੱਥੇ ਸ਼ਾਂਤੀ ਆ, ਉਦੋਂ ਬਾਅਦ ਇੱਕਾ ਦੁੱਕਾ ਘਟਨਾਵਾਂ ਲਹਿਰ ਦੇ ਵਿੱਚ ਹੋ ਜ਼ਰੂਰ ਰਹੀਆਂ ਨੇ, ਪਰ ਮੋਟੇ ਤੌਰ ਦੇ ਉੱਤੇ ਉਹੋ ਜਿਹਾ ਕੁਛ ਨਹੀਂ ਹੈ। ਸੋ 5 ਸਾਲ ਉਹ ਲਾ ਲਓ ਤੇ 23 ਸਾਲ ਆ ਲਾ ਲਓ, 28-29 ਸਾਲ ਹੋ ਗਏ। 28-29 ਸਾਲਾਂ ਦੇ ਵਿੱਚ ਜੇਕਰ ਤੁਸੀਂ ਉਹ ਸਿਸਟਮ ਜਿਹੜਾ ਕਹਿੰਦੇ ਹੋ ਬੜਾ ਵੱਡਾ ਮਜ਼ਬੂਤ ਸਿਸਟਮ ਆ, ਬੜੀ ਵੱਡੀ ਡੈਮੋਕ੍ਰੇਸੀ ਆ, ਬੜਾ ਵਧੀਆ ਲੋਕਤੰਤਰ ਆ, ਜੇ ਉਹ ਇੰਨੇ ਜੋਗਾ ਵੀ ਨਹੀਂ ਹੈਗਾ ਵੀ ਉਹ ਤੁਹਾਡੇ ਬੱਚਿਆਂ ਨੂੰ ਇੱਥੇ ਰਹਿਣ ਰਹਿਣ ਦਾ ਚਾਅ ਪੈਦਾ ਕਰੇ, ਤੇ ਤੁਸੀਂ ਕਾਹਤੋਂ ਭੱਜੇ ਜਾਂਦੇ ਹੋ? ਚਲੋ ਅਸੀਂ ਤਾਂ ਜਿਹੜੇ ਹੈਗੇ ਜਿਹੇ ਜਿਹੇ ਹੈਗੇ, ਸਾਡੇ ਪਰਿਵਾਰਾਂ ਨੇ ਤਾਂ ਜਦੋਂ ਜਾਣਾ ਸੋ ਜਾਣਾ, ਪਰ ਜਿਨ੍ਹਾਂ ਦਾ ਭਾਰਤ ਮਾਤਾ ਕੀ ਜੈ ਦਾ ਝੰਡਾ ਚੱਕਿਆ ਹੋਇਆ, ਤੁਸੀਂ ਕਾਹਤੋਂ ਇੱਥੋਂ ਭੱਜੇ ਫਿਰਦੇ ਹੋ ਵੀ ਤੁਸੀਂ ਜਾਂਦੇ ਹੋ? ਤੋ ਜਿਹੜਾ ਇੱਥੋਂ ਦੇ ਅੱਜ ਦੇ ਅਖਬਾਰਾਂ 'ਚ ਵੀ ਅੰਗਰੇਜ਼ੀ ਦੇ ਵਿੱਚ, ਹਿੰਦੁਸਤਾਨ ਟਾਈਮ ਵਿੱਚ ਵੀ ਵੱਡੀ ਸਟੋਰੀ ਲੱਗੀ ਆ ਕਿ ਕਿਵੇਂ ਪੁਲਿਸ ਅਫਸਰਾਂ ਦੇ ਵੀ ਮਤਲਬ ਇਸ ਗੱਲ ਦੀ ਇੱਕ ਦੌੜ ਲੱਗੀ ਹੋਈ ਆ ਵੀ ਭੱਜ ਚਲੋ ਇੱਥੋਂ। ਇੱਥੋਂ ਦੇ ਹਰੇਕ ਗਾਉਣ ਵਾਲੇ ਦੇ ਜਾਂ ਹਰੇਕ ਅਹਿਮ ਬੰਦੇ ਦੇ ਬਾਹਰਲੇ ਮੁਲਕਾਂ 'ਚ ਟਿਕਾਣੇ ਆ, ਉਹ ਇੱਥੇ ਕਾਰੋਬਾਰ ਤਾਂ ਕਰਨਾ ਚਾਹੁੰਦੇ ਆ ਵੀ ਰੋਟੀ ਦੂਜੀ ਜਿਹੜੀ ਗਾਉਣ ਪਾਣੀ ਕਰੀਏ ਜਾਂ ਕੁਛ ਹੋਰ, ਪਰ ਸਿਆਸੀ ਲੀਡਰ ਵੀ ਬਹੁਤ ਸਾਰੇ ਇਹੋ ਜਿਹੇ ਨੇ, ਕਈ ਕਲਾਕਾਰ ਕਈ ਹੋਰ, ਸਾਰਿਆਂ ਨੇ ਬਾਹਰ ਆਪਣਾ ਰਿਕਾਰਡ ਬਣਾਇਆ ਹੋਇਆ। ਸੋ ਪੰਜਾਬ ਦੇ ਵਿੱਚ ਇੱਥੋਂ ਜਿਹੜਾ ਪੰਜਾਬ ਦੇ ਅਸਲ ਵਾਸੀਆਂ ਨੂੰ ਭਜਾ ਦੇਣਾ, ਇਹੋ ਜਿਹਾ ਮਾਹੌਲ ਬਣਾ ਦੇਣਾ, ਕਿਉਂਕਿ ਖਾੜਕੂਵਾਦ ਦੇ ਨਾਂ ਤੇ ਜੋ ਕੁਝ ਹੋਇਆ ਉਦੋਂ ਵੀ ਵੱਡੀ ਗਿਣਤੀ ਵਿੱਚ ਲੋਕਾਂ ਦਾ ਪ੍ਰਵਾਸ ਹੋਇਆ, ਪਰ ਜਿਹੜਾ ਆਹ ਬਾਅਦ ਵਿੱਚ ਹੋਇਆ, ਹੁਣ ਤਾਂ ਹਰ ਪਿੰਡ ਦੇ ਵਿੱਚ ਜਦੋਂ ਜਾਂਦੇ ਆ ਕਿਸੇ ਥਾਂ ਤੇ ਤਾਂ ਸਾਰਾ ਪਿੰਡ ਸੁੰਨਸਰਾਂ ਪਿਆ ਹੁੰਦਾ। ਜਦੋਂ ਜੂਨ 84 ਦੇ ਸ਼ਹੀਦਾਂ ਦੀ ਡਾਇਰੈਕਟਰੀ ਦੇ ਪ੍ਰੋਜੈਕਟ ਦੇ ਤਹਿਤ 2005-06 ਦੇ ਵਿੱਚ ਮੈਂ ਪਿੰਡਾਂ 'ਚ ਜਾਂਦਾ ਹੁੰਦਾ ਸੀ ਤਾਂ ਸਾਨੂੰ ਬਹੁਤ ਲੋਕ ਮਿਲ ਪੈਂਦੇ ਸੀ, ਖਾਸ ਤੌਰ ਦੇ ਉੱਤੇ ਮੇਰੇ ਨਾਲ ਜਿਹੜਾ ਡਰਾਈਵਰ ਸੀ ਉਸ ਟਾਈਮ ਹਰਜੀਤ ਸਿੰਘ, ਉਹਨੂੰ ਵੀ ਇਸ ਗੱਲ ਦੀ ਸਮਝ ਲੱਗ ਗਈ ਸੀ ਕਿ ਪਿੰਡ ਦੇ ਵਿੱਚ 3-4 ਇਹੋ ਜਿਹੇ ਜ਼ਰੂਰ ਥਾਂ ਹੁੰਦੇ ਆ ਜਿੱਥੇ ਨੌਜਵਾਨ ਜਾਂ ਬਜ਼ੁਰਗ ਬੈਠੇ ਮਿਲ ਪੈਂਦੇ। ਉਹ ਉੱਥੇ ਜਦੋਂ ਅਸੀਂ ਜਾ ਕੇ ਗੱਡੀ ਲਾਉਣੀ, ਉੱਥੋਂ ਪੁੱਛਣਾ ਵੀ ਫਲਾਨਾ ਸ਼ਹੀਦ ਹੋਇਆ ਜੀ ਤੁਹਾਡੇ ਸਿੰਘ, ਤੇ ਸਾਡੇ ਨਾਲ ਉਹਨਾਂ ਨੇ ਬੜਾ ਵਧੀਆ ਕੋਪਰੇਟ ਕਰਨਾ, ਚਲੋ ਇਸ ਨੂੰ ਛੱਡ ਕੇ ਆਉਂਦੇ ਆ ਜਾ ਕੇ ਚੱਲਦੇ ਆ ਨਾਲ ਹੀ ਚੱਲਦੇ। ਉਦੋਂ ਅਸੀਂ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਸ ਤਰੀਕੇ ਨਾਲ ਨੌਜਵਾਨ ਦੇਖੇ ਆ, ਅੱਜ ਦੇ ਸਮੇਂ ਦੇ ਵਿੱਚ ਜਿਹੜੇ ਸਾਡੇ ਭੈਣ ਭਰਾ ਦੂਰ ਦੁਰਾਡੇ ਬੈਠੇ ਆ, ਉਹ ਇਹ ਗੱਲ ਸੁਣ ਕੇ ਸਥਿਤੀ ਦੀ ਗੰਭੀਰਤਾ ਨੂੰ ਸਮਝਣ ਕਿ ਕਿਵੇਂ ਪੰਜਾਬ ਦੇ ਪਿੰਡਾਂ ਦੇ ਵਿੱਚ ਹੁਣ ਕੋਈ ਨੌਜਵਾਨ ਉਵੇਂ ਬੈਠਾ ਖੜਾ ਨਹੀਂ ਤੁਹਾਨੂੰ ਦਿਖਦਾ, ਸਵੇਰੇ ਸ਼ਾਮ ਵੀ ਨਹੀਂ ਦਿਖਦਾ, ਬਹੁਤ ਘੱਟ ਵਿਰਲੇ ਵਿਰਲੇ ਨੇ, ਤੇ ਬਹੁਤੇ ਜ਼ਿਆਦਾ ਯੂਪੀ ਬਿਹਾਰ ਦੇ ਲੋਕ ਆ ਕੇ ਇੱਥੇ ਵੱਸ ਗਏ ਆ। ਵੱਡੀਆਂ ਵੱਡੀਆਂ ਕੋਠੀਆਂ ਨੇ, ਮਹਿਲਾਂ ਵਰਗੇ ਆਲੀਸ਼ਾਨ ਭਵਨ ਬਣੇ ਹੋਏ ਨੇ, ਤੇ ਉਹਨਾਂ ਦੇ ਵਿੱਚ ਯੂਪੀ ਬਿਹਾਰ ਦੇ ਬੰਦੇ ਵਾੜੇ ਹੋਏ ਨੇ, ਤੇ ਹਰੇਕ ਬੰਦੇ ਨੂੰ ਇਹ ਲੱਗਦਾ ਬਈ ਜੇ ਮੈਂ ਆਪਦੇ ਸ਼ਰੀਕੇ ਕਬੀਲੇ ਦਾ ਕੋਈ ਬਿਠਾਤਾ ਤੇ ਕੋਈ ਸਿਆਪਾ ਹੀ ਨਾ ਪੈ ਜੇ, ਬੰਦਾ ਕਬਜ਼ਾ ਕਰਕੇ ਬਹਿ ਜੇ, ਮੁੜ ਕੇ ਉਹਨੂੰ ਕੱਢਦੇ ਫਿਰੀਏ, ਤੇ ਇਹ ਕੋਠੀਆਂ ਯੂਪੀ ਬਿਹਾਰ ਦੇ ਬੰਦਿਆਂ ਨੂੰ ਦੇ ਦਿਓ। ਪਰ ਯੂਪੀ ਬਿਹਾਰ ਦੇ ਬੰਦੇ ਵੀ ਹੁਣ ਇੱਥੇ ਇੰਨੀ ਕੁ ਤੜ ਰੱਖਣ ਲੱਗ ਗਏ, ਇੰਨੇ ਕੁ ਉਹਨਾਂ ਨੂੰ ਹੌਸਲੇ ਬੁਲੰਦ ਹੋਏ ਹੋਏ ਨੇ, ਕਿਉਂਕਿ ਕਾਮਰੇਡ ਭਾਈਚਾਰੇ ਨੇ ਤੇ ਹਿੰਦੂ ਕੱਟੜਪੰਥੀਆਂ ਨੇ ਉਹਨਾਂ ਨੂੰ ਇੰਨੀ ਕੁ ਮੱਤ ਜ਼ਰੂਰ ਦੇਤੀ ਆ ਕਿ ਤੁਹਾਨੂੰ ਪ੍ਰਵਾਹ ਪ੍ਰੂਵ ਕਰਨ ਦੀ ਲੋੜ ਨਹੀਂ। ਅਸੀਂ ਪੰਜਾਬ ਦੇ ਜਿਹੜੇ ਲੋਕ ਆ, ਸਿੱਖ ਆ, ਅਸੀਂ ਖੁੱਲ੍ਹੇ ਦਿਮਾਗ ਦੇ ਆ, ਸਾਨੂੰ ਕੋਈ ਬਹੁਤੀ ਜ਼ਿਆਦਾ ਇਹ ਨਹੀਂ ਹੈਗਾ ਕਿ ਉਹ ਸਲਾਮ ਕਰਦੇ ਫਿਰਨ ਜਦੋਂ ਲੰਘੀਏ ਉਹਨਾਂ ਸਾਨੂੰ ਪੈਰਾਂ ਨੂੰ ਹੱਥ ਲਾਉਣ। ਅਸੀਂ ਤਾਂ ਭਾਈ ਲਾਲੋ ਦੇ ਵਾਰਸ ਆ ਆਪ ਖੁਦ, ਸਾਨੂੰ ਮਾਈ ਮਲਕ ਭਾਗੋ ਵਾਲੀ ਸੋਚ ਨਾ ਪ੍ਰਵਾਨ ਆ, ਉਲਟਾ ਜਿਹੜਾ ਰੱਜਿਆ ਪੁੱਜਾ ਅਮੀਰ ਜਿਹਾ ਬੰਦਾ ਹੋਵੇ, ਜੇਕਰ ਉਹ ਸਾਨੂੰ ਕੁਛ ਨਾ ਵੀ ਕਵੇ ਨਾ, ਤਾਂ ਸਾਨੂੰ ਐਵੇਂ ਆਪਦੇ ਆਪ ਨੂੰ ਲੱਗਦਾ ਰਹਿੰਦਾ ਹੈਗਾ ਕਿ ਆਪਦੇ ਆਪ ਨੂੰ ਜੋ ਸਮਝੀ ਜਾ ਤੂੰ ਸਮਝਣਾ, ਸਾਡੀ ਨਜ਼ਰ 'ਚ ਤੂੰ ਕੁਛ ਨਹੀਂ ਹੈਗਾ, ਕਿਉਂਕਿ ਸਾਡੀ ਨਜ਼ਰ ਤਾਂ ਸਾਡੇ ਵਰਗਾ ਹੀ ਸਾਨੂੰ ਚੰਗਾ ਲੱਗਦਾ। ਸੋ ਜਿਹੜਾ ਇੱਕ ਸਿੱਖ ਸੁਭਾਅ ਆ ਉਹਦਾ ਨਜਾਇਜ਼ ਫਾਇਦਾ ਲੈਂਦਿਆਂ ਹੋਇਆਂ, ਜਿਹੜੀ ਕਿਸੇ ਬੜੇ ਪ੍ਰਵਾਸੀ ਮਜ਼ਦੂਰ ਯੂਪੀ ਬਿਹਾਰ ਦੇ ਬੰਦੇ ਇੱਥੇ ਸਹੂਲਤ ਬਣ ਕੇ ਆਏ ਸੀ, ਅੱਜ ਉਹ ਇੱਕ ਸਮੱਸਿਆ ਦਾ ਰੂਪ ਧਾਰਨ ਕਰ ਚੁੱਕੇ ਆ। ਮੈਨੂੰ ਯਾਦ ਆ ਕਿ ਜਦੋਂ 2004-05 ਦੇ ਵਿੱਚ ਲੁਧਿਆਣੇ ਦੇ ਵਿੱਚ ਇਹ ਸਮੱਸਿਆ ਸਭ ਤੋਂ ਪਹਿਲਾਂ ਮਾਰਕ ਹੋਈ, ਉਦੋਂ ਮੈਂ 3 PhD ਦੀਆਂ ਜਿਹੜੀਆਂ ਉਸ ਟਾਈਮ ਖੋਜ ਪੇਪਰ ਪੜ੍ਹੇ ਗਏ ਸੀ, ਇੱਕ PHU ਲੁਧਿਆਣਾ ਨੇ ਰਿਸਰਚ ਕਰਾਈ ਸੀ, ਇੱਕ ਚੰਡੀਗੜ੍ਹ ਜਿਹੜੀ ਆਪਣੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਇੱਕ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀ ਸਟੱਡੀ ਸੀ। ਇਹਨਾਂ ਤਿੰਨਾਂ ਰਿਸਰਚਾਂ ਦੇ ਆਧਾਰ ਦੇ ਉੱਤੇ ਤੇ ਹੋਰ ਅਹਿਮ ਜਿਹੜੇ ਅਖਬਾਰਾਂ ਮੈਗਜ਼ੀਨਾਂ ਦੀਆਂ ਸਟੋਰੀਆਂ ਲੈ ਕੇ ਇੰਡੀਆ ਟੂਡੇ ਤੇ ਹੋਰ ਸਾਰੇ ਪਾਸਿਓਂ ਇੱਕ ਚੰਗਾ ਅਸੀਂ ਉਦੋਂ ਜਿਹੜਾ ਵਾਈਟ ਪੇਪਰ ਵਾਂਗੂ ਤਿਆਰ ਕੀਤਾ, ਤੇ ਇਹਦੇ
बाद विच लुधियाने दे विच सेमिनार मीटिंगां प्रोग्राम कीते, मार्च कीते, और उत्थे असीं इह मुद्दा उठा रहे सीगे कि पंजाब पंजाबियां दा है ते पंजाबी लोकां नूं जिन्नी लेबर दी लोड़ आ वी इह लोड़ तों वध आ रहे ते इत्थे जेकर चार जण्यां दी गुंजाइश आ, जे 400 बंदा आ जाऊगा तां प्रॉब्लम आ जाऊगी, जे 4 दे 40 होण उह वी समस्या, पर ते 400 आ रहे आ ते इह बेरोक टोक एक मनुखी प्रवाह चल रहा जिहड़ा सानूं लै बैठूगा, और ये साड़ी आइडेंटिटी है जिहड़ी जिहड़ी साड़ी होंद हस्ती है उहदे लई खतरा, साड़ी भावना इहनां नूं जां किसे नूं नफरत करना नहीं है, पर भट्ठ पिया सोना जिहड़ा कन्नां नूं खावे उह गल साडे नाल हो रही है कि पहलां ही इंडिया ने पंजाब नूं सिख सूबा मन के इत्थे पंजाबी बोली दा जां इत्थों दे धर्म दा इत्थों दे सभ्याचार दा घाण करन लई अरबां खरबां रुपये खर्चे। सरदार कपूर सिंह दी जिहड़ी हिंदू सिख एकता जिंदाबाद वाली तकरीर आ उहदे विच साफ दस्सिया गया कि किवें भारतीय हकूमत केंद्री एजेंसियां घट गिणतियां दे धर्मां नूं बोलियां नूं सभ्याचारां नूं खत्म करन दे लई कमजोर करन दे लई सारशां रचदियां ने, किवें पैसे रखे जांदे आ वी चक्को पैसे लोकां नूं दित्ते जांदे आ कि तुसीं इहनां घट गिणती धर्मां दा नाश करो। ਸੋ ਸਾਡਾ ਤਾਂ ਸਾਫ ਦਿਖ ਰਿਹਾ ਨੁਕਸਾਨ, ਜਿਹੜੀ ਗੱਲ ਆਪਾਂ ਅੱਗੇ ਵੀ ਕਈ ਵਾਰੀ ਕਹੀ ਦੀ ਆ ਕਿ ਗਿਆਨੀ ਸ਼ੇਰ ਸਿੰਘ ਨੂੰ ਪੰਡਿਤ ਮਦਨ ਮੋਹਨ ਮਾਲਵੀਆ ਨੇ ਕਿਹਾ ਸੀਗਾ ਵੀ ਇਹਨਾਂ ਮੁਸਲਮਾਨਾਂ ਦੀ ਮੁਸਲਮਾਨੀ ਤਾਂ ਆਪਾਂ ਵਿਦਿਆ ਨੀਤੀ ਵਿੱਚ ਸੰਸ਼ੋਧਨ ਕਰਕੇ ਹੀ ਕੱਢ ਦੇਣੀ ਹੈ। ਸੋ ਉਹਨਾਂ ਦੀ ਮੁਸਲਮਾਨੀ ਨਿਕਲੀ ਆ, ਪਤਾ ਨਹੀਂ ਨਹੀਂ ਨਿਕਲੀ, ਪਰ ਸਾਡੇ ਧਰਮ ਦਾ ਨੁਕਸਾਨ ਜ਼ਰੂਰ ਹੋਇਆ। ਬੇਹੱਦ ਕਿਤਾਬਾਂ ਫੋਟੋਆਂ ਫਿਲਮਾਂ ਨਾਟਕ ਤੇ ਹੋਰ ਬਹੁਤ ਸਾਰਾ ਕੁਛ ਇਹੋ ਜਿਹਾ ਸੁੱਟ ਦਿੱਤਾ ਹੈ ਜਿਹਦੇ ਨਾਲ ਸਾਡੇ ਬੱਚੇ ਜਿਹੜੇ ਨੇ ਉਹ ਧਰਮ ਤੋਂ ਦੂਰ ਹੁੰਦੇ ਗਏ। ਸੋ ਇਹੋ ਜਿਹੇ ਮਾਹੌਲ ਦੇ ਵਿੱਚ ਜਦੋਂ ਸਾਡੀ ਇੱਥੇ ਸਮਰੱਥਾ ਘਟਾਈ ਜਾ ਰਹੀ ਆ, ਸਾਡੀ ਸ਼ਕਤੀ ਦਾ ਸਾਡੇ ਹਰ ਚੀਜ਼ ਦਾ ਨੁਕਸਾਨ ਕੀਤਾ ਜਾ ਰਿਹਾ, ਇਹੋ ਜਿਹੇ ਮਾਹੌਲ ਵਿੱਚ ਜਦੋਂ ਕਿ ਸਾਡੀ ਬਹੁਤ ਵੱਡੀ ਆਬਾਦੀ ਬਾਹਰਲੇ ਮੁਲਕਾਂ ਨੂੰ ਲਗਾਤਾਰ ਜਾ ਰਹੀ ਆ, ਇੱਥੇ ਜਿਹੜੇ ਬਾਕੀ ਬਚੇ ਹੋਏ ਨੇ ਉਹ ਬਜ਼ੁਰਗ ਨੇ, ਹਰ ਪਿੰਡ ਦੇ ਮੋੜ ਦੇ ਉੱਤੇ ਓਲਡ ਏਜ ਬਹੁਤ ਵੱਡੀ ਉਮਰ ਦੇ ਬਜ਼ੁਰਗ ਬੈਠੇ ਨੇ, ਉਹ ਹੀ ਆਉਣਾ ਆਪਣੀਆਂ ਜ਼ਮੀਨਾਂ ਜਾਇਦਾਦਾਂ ਦੀ ਰਾਖੀ ਜਾਂ ਕੋਈ ਸਮੱਸਿਆ ਉਹਦੇ ਲਈ ਜਾਣਗੇ। ਜਦੋਂ ਬਾਜ਼ਾਰਾਂ 'ਚ ਜਾਓ ਤਾਂ ਦੁਕਾਨਾਂ ਦੇ ਉੱਤੇ ਸਮਾਨ ਸੱਤੂ ਖਰੀਦਦੇ ਹੋਏ ਵੀ ਯਾਰ ਮੁੰਡਾ ਬਾਹਰ ਗਿਆ ਹੈ ਜਾਂ ਧੀ ਬਾਹਰ ਗਈ ਹੋਈ ਆ ਉਹਦੇ ਲਈ ਸਮਾਨ ਲੈਣ ਆਏ ਆ, ਇੱਥੋਂ ਸਾਡੇ ਪਿੰਡਾਂ 'ਚੋਂ ਕਿਸੇ ਮੁੰਡੇ ਨੇ ਜਾਣਾ ਜਾਂ ਕੁੜੀ ਨੇ ਜਾਣਾ ਅਸੀਂ ਉਹਦੇ ਕੋਲੇ ਭੇਜਣਾ। ਸੋ ਇੱਥੇ ਬਾਜ਼ਾਰਾਂ ਦੇ ਵਿੱਚ, ਘਰਾਂ ਦੇ ਵਿੱਚ, ਪਿੰਡਾਂ 'ਚ, ਮੋੜਾਂ 'ਚ, ਵਿਆਹਾਂ ਸ਼ਾਦੀਆਂ ਉੱਤੇ ਹੁਣ ਬਹੁਤਾ ਜ਼ਿਆਦਾ ਬਜ਼ੁਰਗ ਤਬਕਾ ਹੀ ਦਿਖਦਾ। ਅਸੀਂ ਆਪਦੇ ਵੇਲਿਆਂ ਦੇ ਵਿੱਚ ਜਿਹੋ ਜਿਹਾ ਮਾਹੌਲ ਜਵਾਨ ਪੀੜ੍ਹੀ ਦੇਖੀ ਉਹੋ ਜਿਹਾ ਕੁਛ ਦਿਨੋਂ ਦਿਨ ਇੱਥੋਂ ਉੱਡਦਾ ਉੱਡਦਾ ਹੀ ਜਾ ਰਿਹਾ। ਤੇ ਇਸ ਸਾਰੇ ਕਾਸੇ ਦੇ ਵਿੱਚ ਮੁੱਖ ਕਾਰਨ ਇਹੀ ਆ ਵੀ ਪੰਜਾਬ ਦੀ ਧਰਤੀ ਉੱਤੇ ਇਹੋ ਜਿਹਾ ਡੈਮੋਕ੍ਰੇਸੀ ਜਿਹੜੀ ਇੰਡੀਆ ਦੀ ਆ ਜਿਹਦੇ ਬੜੇ ਗੋਗੇ ਗਾਏ ਜਾਂਦੇ ਆ ਉਹ ਸਾਡੇ ਹੱਕਾਂ ਦੇ ਸਾਡੇ ਹਿੱਤਾਂ ਦੇ ਖਿਲਾਫ ਇਉਂ ਭੁਗਤ ਰਹੀ ਆ ਕਿ ਸਾਨੂੰ ਇਉਂ ਲੱਗਦਾ ਕਿ ਇੱਥੇ ਰਹਿ ਕੇ ਕੋਈ ਫਾਇਦਾ ਨਹੀਂ, ਇੱਥੇ ਕੋਈ ਭਵਿੱਖ ਨਹੀਂ ਹੈ, ਇੱਥੋਂ ਨਿਕਲ ਚਲੋ। ਹੁਣ ਜਿਹੜੇ ਲੋਕ ਬਾਹਰ ਚਲੇ ਗਏ, ਪਹਿਲਾਂ ਸਾਡੇ ਲੋਕ ਜਾਂਦੇ ਸੀ ਬਾਹਰਲੇ ਮੁਲਕਾਂ 'ਚ 2 ਸਾਲ 4 ਸਾਲ 10 ਸਾਲ ਲਾ ਕੇ ਵਾਪਸ ਮੁੜ ਆਉਂਦੇ ਸੀ, ਹੁਣ ਵਾਪਸ ਮੁੜਨ ਲਈ ਕੋਈ ਨਹੀਂ ਜਾਂਦਾ, ਹੁਣ ਉਹ ਸਾਰੇ ਕੈਨੇਡਾ ਅਮਰੀਕਾ 'ਚ ਸੈੱਟ ਹੋ ਜਾਂਦੇ ਨੇ, ਸੈੱਟ ਹੋਣ ਦਾ ਭਾਵ ਆ ਉੱਥੋਂ ਦੇ ਵਸ਼ਿੰਦੇ ਬਣ ਜਾਂਦੇ ਨੇ, ਉੱਥੋਂ ਦੇ ਕਾਗਜ਼ ਪੱਤਰ ਬਣ ਜਾਂਦੇ ਨੇ, ਉਹਨਾਂ ਦੇ ਧੀਆਂ ਪੁੱਤਾਂ ਨੇ ਇੱਥੇ ਨਹੀਂ ਆਉਣਾ, ਨਾ ਹੀ ਉਹਨਾਂ ਦਾ ਕੋਈ ਮੋਹ ਆ। ਜਿਹੜੇ ਬਜ਼ੁਰਗ ਸਾਰੀ ਉਮਰ ਇੱਥੇ ਪੈਸੇ ਖਰਚ ਕੇ ਕੋਠੀਆਂ ਮਹਿਲਾਂ ਵਰਗੇ ਘਰ ਬਣਾਈ ਬੈਠੇ ਆ ਜਿਹਨਾਂ 'ਚ ਭਈਏ ਵੜੇ ਨੇ, ਉਹ ਹੌਲੀ ਹੌਲੀ ਉਹਨਾਂ ਦਾ ਬਾਹਰਲਿਆਂ ਦਾ ਇਹ ਹੁੰਦਾ ਕਿ ਜਦੋਂ ਬਜ਼ੁਰਗ ਚੜ੍ਹਾਈ ਕਰ ਗਿਆ ਚਲੋ ਉਹਨਾਂ ਟਾਈਮ ਰੱਖੀ ਰੱਖੋ ਹੁਣ ਕੇ ਵੇਚ ਦਿਆਂਗੇ। ਸੋ ਹਰ ਇੱਕ ਪੱਖ ਤੋਂ ਅਸੀਂ ਇਸ ਧਰਤੀ ਉੱਤੇ ਆਪਦਾ ਦਾਵਾ ਖਤਮ ਹੁੰਦਾ ਦੇਖ ਰਹੇ ਹਾਂ, ਅਸੀਂ ਆਪਦੀ ਗਿਣਤੀ ਘਟਦੀ ਦੇਖ ਰਹੇ ਹਾਂ, ਤੇ ਇਸ ਮਾਹੌਲ ਦੇ ਵਿੱਚ ਜਿਹੜੇ ਬਚੇ ਕੁਚੇ ਲੋਕ ਨੇ ਉਹਨਾਂ ਦਾ ਜੋ ਹਸ਼ਰ ਹੋ ਰਿਹਾ ਉਹਦੇ ਉੱਤੇ ਜੇ ਨਜ਼ਰ ਮਾਰੀਏ ਤਾਂ ਆਹ ਸਾਡੇ ਸਾਹਮਣੇ ਆ ਕਿ 10 ਸਾਲ ਤੋਂ ਜਿਸ ਜਿਹੜਾ ਪ੍ਰਵਾਸੀ ਮਜ਼ਦੂਰ ਸੀ ਉਹਨੂੰ ਪੂਰਾ ਇੱਥੇ ਉਹਨਾਂ ਨੇ ਘਰ ਦੇ ਜੀਆਂ ਨੂੰ ਰੱਖਿਆ ਹੁਣ, ਪਰ ਉਹਨੇ ਭੋਰਾ ਕਿਰਕ ਨੇ ਕੀਤੀ ਪਰਿਵਾਰ ਦੇ ਉੱਤੇ ਇਹੋ ਜਿਹਾ ਜ਼ੁਲਮ ਕੀਤਾ, ਬੱਚੀ ਨੂੰ ਕਤਲ ਕਰ ਦਿੱਤਾ ਹੈ, ਤੇ ਇਵੇਂ ਹੀ ਆਹ ਜਿਹੜਾ ਸਰਦਾਰ ਸੀਗਾ ਵਿਚਾਰਾ ਉਹ ਕਿਤੇ ਕਹਿ ਬੈਠਿਆ। ਅਸੀਂ ਤਾਂ ਆਪਦੇ ਵੇਲਿਆਂ 'ਚ ਉਹ ਚੀਜ਼ਾਂ ਦੇਖੀਆਂ ਨੇ ਕਿ ਜੇਕਰ ਕੋਈ ਸਰਦਾਰ ਬਾਹਰਲੇ ਪੰਜਾਬ ਤੋਂ ਬਾਹਰ ਵੀ ਕਿਤੇ ਦਿੱਲੀ ਯੂਪੀ ਬਿਹਾਰ 'ਚ ਵੀ ਉਹਨੂੰ ਦੇਖ ਕੇ ਦੂਜੇ ਬੰਦੇ ਨੇ ਸਿਗਰਟ ਬੀੜੀ ਬੰਦ ਕਰ ਦੇਣੀ, ਗੱਡੀ ਮੋਟਰ 'ਚ ਬੈਠੇ ਆ ਤਾਂ ਉਹਨਾਂ ਨੇ ਕਹਿਣਾ ਸਰਦਾਰ ਬੈਠਾ ਪਾਗਲ ਆ ਯਾਰ ਨਾ ਪਿਓ ਬੀੜੀ। ਪਰ ਅੱਜ ਜਿਹੜਾ ਹੈਗਾ ਇੰਡੀਆ ਨੇ ਸਿੱਖਾਂ ਦੇ ਖਿਲਾਫ ਜੋ ਮਾਹੌਲ ਬਣਾਇਆ ਉਹਦਾ ਨਤੀਜਾ ਸਾਡੇ ਸਾਹਮਣੇ ਆ ਕਿ ਥਾਂ ਥਾਂ ਦੇ ਉੱਤੇ ਸਿੱਖਾਂ ਦੀ ਬੇਇੱਜ਼ਤੀ ਕਰਦੇ। ਉਹ ਜਿਹੜਾ ਇਹ ਕੁਛ ਦਿਨ ਪਹਿਲਾਂ ਇੱਥੇ ਸਾਡੇ ਇੱਕ ਮਿੱਤਰ ਨੇ ਵੀਡੀਓ ਬਣਾ ਕੇ ਪਾਈ
ਉਹਦੇ ਵਿੱਚ ਕੋਈ ਉਮਰ ਦਰਾਜ ਯੂਪੀ ਬਿਹਾਰ ਦਾ ਬੰਦਾ ਇੱਥੇ ਆਇਆ ਹੋਇਆ ਸੀ ਤੇ ਉਹ ਕਹਿ ਰਿਹਾ ਸੀ ਵੀ ਜਦੋਂ ਮਾਝੇ ਦੇ ਇਹਨਾਂ ਪਿੰਡਾਂ ਦੇ ਵਿੱਚ ਖਾੜਕੂ ਲਹਿਰ ਦੀ ਤੂਤੀ ਬੋਲਦੀ ਸੀ ਉਦੋਂ ਵੀ ਮੈਂ ਆਪਦੇ ਸਾਥੀਆਂ ਨਾਲ ਅਸੀਂ ਤਿੰਨ ਚਾਰ ਜਾਣੇ ਸੀ ਇੱਥੇ ਆਉਂਦੇ ਹੁੰਦੇ ਸੀ ਤੇ ਇੱਥੋਂ ਦੇ ਇਲਾਕੇ ਦੇ ਸਾਰੇ ਜਿਹੜੇ ਨਾਮਵਰ ਵੱਡੇ ਜੁਝਾਰੂ ਸੀ ਅਸੀਂ ਉਹਨਾਂ ਨੂੰ ਮਿਲੇ ਵਰਤੇ ਹੋਏ ਆ ਸਾਡੇ ਉਹ ਨੇਰੇ ਸਵੇਰੇ ਮੱਥੇ ਵੀ ਲੱਗਦੇ ਸੀ ਤੇ ਅਸੀਂ ਗੋਲੀ ਚੱਲਦੀ ਦੇਖੀ ਉਹਦੀ ਇੱਕ ਵੀਡੀਓ ਬੜੀ ਵਾਇਰਲ ਹੋਈ ਕਿਉਂਕਿ ਉਹ ਪੁਰਾਣੀਆਂ ਗੱਲਾਂ ਉਸ ਮਾਹੌਲ ਦੀਆਂ ਬਜ਼ੁਰਗ ਜਿਹੜਾ ਯੂਪੀ ਦਾ ਬੰਦਾ ਸੀ ਲੇਬਰ ਵਾਲਾ ਉਹ ਕਰ ਰਿਹਾ ਸੀ ਤੇ ਜਿਹੜੀ ਅੱਜ ਲੇਬਰ ਆ ਰਹੀ ਆ ਇਹਦੇ ਵਿੱਚ ਉਹ ਚੀਜ਼ ਨਹੀਂ ਹੈ ਕਿ ਅਸੀਂ ਉੱਥੇ ਰੋਜੀ ਰੋਟੀ ਕਮਾਉਣ ਚੱਲੇ ਆ ਤੇ ਸਾਨੂੰ ਥੋੜਾ ਜਿਹਾ ਖਿਆਲ ਰੱਖਣਾ ਚਾਹੀਦਾ ਜਦੋਂ ਪੰਜਾਬ ਦੇ ਬੰਦੇ ਬਾਹਰਲੇ ਮੁਲਕਾਂ ਚ ਗਏ ਆ ਜਾਂ ਅੱਜ ਵੀ ਜਾ ਰਹੇ ਨੇ ਤਾਂ ਉੱਥੇ ਜਿੱਥੇ ਉਹ ਜਾਂਦੇ ਨੇ ਉੱਥੇ ਦੇ ਲੋਕਾਂ ਨੂੰ ਕੋਈ ਸਮੱਸਿਆ ਨਹੀਂ ਪੈਦਾ ਹੋਣ ਦਿੰਦੇ ਉੱਥੋਂ ਦੇ ਕਾਨੂੰਨ ਨੂੰ ਭੰਗ ਨਹੀਂ ਕਰਦੇ ਉੱਥੋਂ ਦੇ ਮਾਹੌਲ ਦੇ ਵਿੱਚ ਜਿਹੜੀ ਈਜ਼ੀਨੈਸ ਆ ਸੌਫਟਨੈਸ ਆ ਉਹਨੂੰ ਬਰਕਰਾਰ ਰੱਖਦੇ ਜਿਹੜਾ ਵੀ ਬੰਦਾ ਨਵੀਂ ਧਰਤੀ ਉੱਤੇ ਨਵੇਂ ਲੋਕਾਂ ਚ ਜਾ ਕੇ ਉੱਥੇ ਕੋਈ ਸਮੱਸਿਆਵਾਂ ਪੈਦਾ ਕਰੇ ਉਹਦੇ ਖਿਲਾਫ ਲਿਖਣਾ ਬੋਲਣਾ ਸੁਭਾਵਿਕ ਕੰਮ ਹੁਣ ਜੇ ਇਹਨੂੰ ਕੋਈ ਨਫ਼ਰਤ ਭਰਿਆ ਵਰਤਾਰਾ ਕਵੇ ਤਾਂ ਮਾੜੀ ਗੱਲ ਇਹ ਕੋਈ ਰੇਸਿਜ਼ਮ ਨਹੀਂ ਹੈ ਸਿੱਖ ਨਸਲਵਾਦ ਦੇ ਖਿਲਾਫ ਫਸਦਾ ਹੈ ਜਦੋਂ ਸਾਡੇ ਬੰਦੇ ਬਾਹਰਲੇ ਮੁਲਕਾਂ ਚ ਬਾਹਰਲੇ ਸੂਬਿਆਂ ਚ ਗਏ ਆ ਜਦੋਂ ਸਾਡੇ ਸ਼ਕਲ ਸੂਰਤ ਨੂੰ ਦੇਖ ਕੇ ਕੁਛ ਉੱਥੇ ਗਲਤ ਫਹਿਮੀਆਂ ਹੋਈਆਂ ਜਦੋਂ ਗਦਰ ਲਹਿਰ ਦਾ ਅਧਿਐਨ ਕਰਦੇ ਆ ਉਦੋਂ ਬੜਾ ਕੁਝ ਸਾਹਮਣੇ ਆਉਂਦਾ ਕਿ ਉੱਥੇ ਸਾਡੇ ਬਾਰੇ ਬਹੁਤ ਸਾਰੇ ਵਹਿਮ ਸੀ ਔਰ ਸਾਡੇ ਬਜ਼ੁਰਗਾਂ ਨੇ ਉਹ ਸਾਰੇ ਵਹਿਮ ਕੱਢੇ ਤੇ ਅੱਜ ਪੱਗ ਨੂੰ ਦਾੜੇ ਨੂੰ ਕਿਰਪਾਨ ਨੂੰ ਸਿੱਖਾਂ ਦੇ ਵਿਸ਼ਵਾਸਾਂ ਨੂੰ ਸਿੱਖਾਂ ਦੇ ਸਾਰੇ ਕਾਸੇ ਨੂੰ ਉੱਥੇ ਜਿਸ ਤਰੀਕੇ ਨਾਲ ਸਤਿਕਾਰਿਆ ਜਾਂਦਾ ਅਸੀਂ ਇੱਥੇ ਇੰਡੀਅਨ ਲੋਕਾਂ ਦੇ ਸਾਹਮਣੇ ਪੂਰੀ ਟੌਰ ਮਾਰਦੇ ਆ ਇਸ ਗੱਲ ਦੀ ਕਿ ਸਾਡੇ ਹੱਕਾਂ ਤੇ ਹਿੱਤਾਂ ਦੀ ਰਾਖੀ ਕੈਨੇਡਾ ਅਮਰੀਕਾ ਚ ਤੁਹਾਡੇ ਨਾਲੋਂ ਵਧੀਆ ਤਰੀਕੇ ਨਾਲ ਹੁੰਦੀ ਹੈ ਸੋ ਜਿਹੜੇ ਪਹਿਲੋਂ ਬਜ਼ੁਰਗ ਗਏ ਉਹਨਾਂ ਨੇ ਉੱਥੇ ਮਿਹਨਤ ਕੀਤੀ ਤੇ ਹਰ ਹਰਬਾ ਵਰਤ ਕੇ ਅੱਜ ਵੀ ਜਦੋਂ ਕੋਈ ਉੱਥੇ ਕੋਈ ਮਾੜੀ ਗੱਲ ਕਰ ਬੈਠੇ ਤਾਂ ਸਾਡਾ ਪੂਰਾ ਭਾਈਚਾਰਾ ਉਹਦੇ ਖਿਲਾਫ ਬੋਲਦਾ ਹੈ ਕਿ ਬੇਸ਼ੱਕ ਤੂੰ ਇੱਥੇ ਆਪਦੇ ਆਪ ਨੂੰ ਅਮਰੀਕਨ ਸਮਝਦਾ ਪਰ ਪੂਰੇ ਪੰਜਾਬ ਦਾ ਪੂਰੇ ਸਿੱਖ ਕੌਮ ਦਾ ਅਸੀਂ ਇੱਥੇ ਰਾਜਦੂਤ ਵਾਂਗੂ ਹਾਂ ਤੇ ਕਾਹਨੂੰ ਤੂੰ ਪੱਗ ਬੰਨ ਕੇ ਜਾਂ ਪੰਜਾਬੀ ਬੋਲਦਾ ਹੋਇਆ ਕੋਈ ਇਹੋ ਜਿਹੀ ਘਿਨਾਉਣੀ ਹਰਕਤ ਕਰਦਾ ਸੋ ਜਿੱਥੇ ਸਾਡੇ ਬੰਦੇ ਹਰ ਵੇਲੇ ਇਸ ਗੱਲ ਲਈ ਚੇਤੰਨ ਰਹਿੰਦੇ ਨੇ ਕਿ ਸਾਡੇ ਕੌਮ ਦਾ ਸਾਡੇ ਲੋਕਾਂ ਦੀ ਦਿੱਖ ਦਾ ਕਿਸੇ ਕਿਸਮ ਦੇ ਵਿੱਚ ਗਲਤ ਨਾ ਹੋ ਜੇ ਜਦੋਂ ਤਾਲਿਬਾਨ ਨਾਲ ਆ ਪੰਗਾ ਪਿਆ ਜਦੋਂ ਉੱਥੇ ਨਸਲਵਾਦ ਅਮਰੀਕਾ 'ਚ ਵਧਿਆ ਤਾਂ ਸਾਡੇ ਬੰਦਿਆਂ ਨੇ ਪੂਰੇ ਇਹਦੇ ਉੱਤੇ ਮਿਹਨਤ ਕੀਤੀ ਕਿ ਵੀ ਆਰ ਨਾਟ ਮੁਸਲਮਾਨ ਵੀ ਆਰ ਨਾਟ ਤਾਲਿਬਾਨ ਅਸੀਂ ਲੋਕਾਂ ਨੂੰ ਦੱਸਿਆ ਇਵੇਂ ਹੀ ਅਸੀਂ ਲੋਕਾਂ ਦਾ ਭਰੋਸਾ ਜਿੱਤਣ 'ਚ ਲੋਕਾਂ ਦਾ ਪਿਆਰ ਜਿੱਤਣ 'ਚ ਹਰ ਮੁਲਕ ਦੇ ਵਿੱਚ ਜ਼ਿੰਮੇਵਾਰੀਆਂ ਨਿਭਾਉਂਦੇ ਹਾਂ ਆ ਜਦੋਂ ਕੋਰੋਨਾ ਕਾਲ ਚੱਲਿਆ ਤਾਂ ਸਾਰੇ ਸੰਸਾਰ ਦੇ ਵਿੱਚ ਕੈਨੇਡਾ ਅਮਰੀਕਾ ਆਸਟ੍ਰੇਲੀਆ ਹਰ ਮੁਲਕ ਦੇ ਵਿੱਚ ਸਾਡੀ ਸਿਫਤ ਹੋਈ ਜਿਹੜੇ ਸਾਡੇ ਬਹੁਤ ਸਾਰੀਆਂ ਸੰਸਥਾਵਾਂ ਨੇ ਜਿਨ੍ਹਾਂ ਨੇ ਰੈੱਡ ਕ੍ਰਾਸ ਦੇ ਤਰਜ ਦੇ ਉੱਤੇ ਲੋਕਾਂ ਦੇ ਦੁੱਖਾਂ ਦਰਦਾਂ ਦੇ ਮੌਕੇ ਹਾਜ਼ਰੀਆਂ ਭਰ ਕੇ ਸਾਡਾ ਚੰਗਾ ਪੱਖ ਉਭਾਰਿਆ ਇਹ ਸਾਰਾ ਕੁਝ ਜਿਹੜਾ ਹੈ ਸਾਨੂੰ ਇਸ ਵੇਲੇ ਚੇਤੇ ਆ ਰਿਹਾ ਕਿ ਸਾਨੂੰ ਜਦੋਂ ਸਾਡੇ ਨਾਲ ਇੱਥੇ ਵਧੀਕੀ ਹੁੰਦੀ ਹੈ ਤਾਂ ਉਲਟਾ ਸਾਨੂੰ ਹੀ ਬਦਨਾਮ ਕੀਤਾ ਜਾਂਦਾ ਜੇਕਰ ਉਹ ਪੰਜਾਬੀ ਸਿੱਖ ਭਰਾ ਜਿਹਦੇ ਥੱਪੜ ਮਾਰ ਕੇ ਪੱਗ ਲਾਉਣ ਤੱਕਰੇ ਗਿਆ ਹੈ ਯੂਪੀ ਦਾ ਛੋਕਰਾ ਜਿਹਾ ਜੰਡਿਆਲੇ ਗੁਰੂ ਉਹ ਕੁਛ ਜ਼ਿਆਦਾ ਸਖਤੀ ਕਰ ਲੈਂਦਾ ਵੀ ਚਪੇੜਾ ਚਪੂੜਾ ਮਾਰਦਾ ਜਾਂ ਦੋ ਚਾਰ ਬੰਦੇ ਨੂੰ ਕੁੱਟ ਦਿੰਦੇ ਤਾਂ ਭਾਰਤ ਦੇ ਸਾਰੇ ਗੋਦੀ ਮੋਦੀ ਮੀਡੀਏ ਨੇ ਹਾਲ ਦਹਾਈ ਪਾਈ ਰੱਖਣੀ ਸੀ ਜਿਵੇਂ ਉਹ ਤਰੰਗੇ ਵਾਲੀ ਕੁੜੀ ਮੌਕੇ ਹੋਇਆ ਫਿਰ ਨਸਲਵਾਦੀ ਪ੍ਰਚਾਰ ਸਿੱਖਾਂ ਦੇ ਖਿਲਾਫ ਹੁੰਦਾ ਕਿ ਇਹ ਆਹ ਨੇ ਉਹ ਨੇ ਜੀ ਇਹ ਉਸ ਬਜ਼ੁਰਗ ਦੇ ਬਾਰੇ ਹੁਣ ਨੂੰ ਤਾਂ ਚੱਲ ਪੈਣੀ ਸੀ ਚਰਚਾ ਵੀ ਪਤਾ ਕਰੋ ਇਹ ਕਿਤੇ ਪਾਕਿਸਤਾਨ ਦੇ ਨਾਲ ਤਾਂ ਨਹੀਂ ਮਿਲਿਆ ਹੋਇਆ ਇਹ ISI ਦਾ ਬੰਦਾ ਤਾਂ ਨਹੀਂ ਇਹਦੇ ਖਾਤੇ ਚੈੱਕ ਕਰੋ ਕਿਤੇ ਇਹਨੂੰ ਬਾਹਰੋਂ ਫੰਡਿੰਗ ਤਾਂ ਨਹੀਂ ਆਉਂਦੀ ਇਹਨੇ ਬਾਹਰੋਂ ਆਏ ਯੂਪੀ ਬਿਹਾਰ ਦੇ ਬੰਦੇ ਨੂੰ ਘੂਰਿਆ ਤਾਂ ਘੂਰਿਆ ਕਿਵੇਂ ਹਾਲਾਂਕਿ ਗੜਬੜ ਉਹਦੀ ਆ ਉਹਨੇ ਇੱਕ ਸਿੱਖ ਦੀ ਦਸਤਾਰ ਲਾਹੀ ਆ ਔਰ ਬਹੁਤ ਹੀ ਮਾੜੀ ਗੱਲ ਕੀਤੀ ਆ ਪਰ ਉਸ ਬੰਦਾ ਉਹ ਉਸ ਧਿਰ ਦਾ ਨਾ ਜਿਹੜੀ ਇੰਡੀਅਨ ਧਿਰ ਵਾ ਧਿਰ ਦਾ ਜਦੋਂ ਖਿਆਲ ਆਉਂਦਾ ਉਦੋਂ ਪੂਰੀ ਦੀ ਪੂਰੀ ਕਹਾਣੀ ਪਲਟ ਜਾਂਦੀ ਆ ਉਦੋਂ ਸਾਰੇ ਮਾਹੌਲ ਸਾਰੀ ਗੱਲ ਹੀ ਬਦਲ ਜਾਂਦੀ ਜਿਵੇਂ ਆ ਜਿਹੜੀ ਬੀਬੀ ਆ ਜਿਹੜੀ ਚੀਮਾ ਖੁੱਡੀ ਪਿੰਡ ਦੇ ਵਿੱਚ ਇੱਕ ਪੁਲਿਸ ਵਾਲਾ ਔਰ ਉਹਦੇ ਪੱਗ ਬੰਨੀ ਹੋਈ ਆ ਇਹਦਾ ਮਤਲਬ ਇਹ ਨਹੀਂ ਕਿ ਹਰੇਕ ਪੱਗ ਵਾਲਾ ਸਰਦਾਰ ਹੁੰਦਾ ਸਰਦਾਰੀ ਕਮਾਉਣੀ ਪੈਂਦੀ ਹੈ ਤੇ ਮੈਂ ਇਹ ਵੀ ਤੁਹਾਨੂੰ ਦੱਸ ਦੇਣਾ ਕਿ ਇਹ ਜਿਹੜੀ ਬੀਬੀ ਨੂੰ ਥੱਪੜ ਮਾਰਨ ਵਾਲੀ ਘਟਨਾ ਇਹ ਕੈਮਰਿਆਂ ਦੇ ਸਾਹਮਣੇ ਦਿਨ ਦੀ ਵੀ ਵਾਪਰੀ ਘਟਨਾ ਹੈ ਇੱਥੇ ਜੇਕਰ ਉਹ ਸਿਰੇ ਦਾ ਕਲਹਿਣਾ ਤੇ ਨੀਵਾਂ ਸਾਬਤ ਹੋਇਆ ਹੈ ਤੇ ਤੁਸੀਂ ਇਹ ਸੋਚੋ ਕਿ ਜਦੋਂ ਅਸੀਂ ਜਾਂ ਸਾਡੇ ਪਰਿਵਾਰ ਸਾਡੇ ਸਿੱਖ ਕੌਮ ਦੀਆਂ ਬੀਬੀਆਂ ਇਹਨਾਂ ਦੇ ਹਵਾਲੇ ਹੁੰਦੀਆਂ CIA ਸਟਾਫਾਂ 'ਚ ਜਦੋਂ ਪੁਲਿਸ ਦੇ ਥਾਣਿਆਂ ਦੇ ਵਿੱਚ ਇਹਨਾਂ ਦੇ ਧੱਕੇ ਚੜੇ ਹੁੰਦੇ ਆ
ਉਦੋਂ ਇਹ ਕੀ ਕਰਦੇ ਹੋਣਗੇ ਜਦੋਂ ਕਿ ਉੱਥੇ ਨਾ ਕੋਈ ਕੈਮਰਾ ਹੁੰਦਾ, ਨਾ ਕੋਈ ਛਡਾਉਣ ਵਾਲਾ ਹੁੰਦਾ, ਤੇ ਨਾ ਕੋਈ ਉੱਥੇ ਸਾਡੀ ਗੱਲ ਜਿਹੜੀ ਹੈਗੀ ਆ ਉਹ ਸੁਣਨ ਵਾਲਾ ਹੁੰਦਾ। ਸੋ ਜੋ ਜ਼ੁਲਮ ਉਹਨਾਂ ਬੁੱਚੜਖਾਨਿਆਂ ਦੇ ਵਿੱਚ ਸਾਡੀ ਕੌਮ ਨੇ ਪਹਿਲਾਂ ਝੱਲਿਆ ਜਾਂ ਹੁਣ ਹੁੰਦਾ, ਉਹ ਇੱਥੋਂ ਹੀ ਅੰਦਾਜ਼ਾ ਲਾ ਲਓ ਵੀ ਕੈਮਰਿਆਂ ਦੇ ਸਾਹਮਣੇ ਉਹਨੇ ਕੋਈ ਪਰਵਾਹ ਨਹੀਂ ਕੀਤੀ ਔਰ ਅੱਜ ਸਾਰਾ ਦਿਨ ਉਸ ਥੱਪੜ ਦੀ ਚਰਚਾ ਹੁੰਦੀ ਰਹੀ। ਇਹ ਠੀਕ ਆ ਕਿ ਹੱਲ ਹੋ ਜਾਊਗਾ, ਉਹਨੂੰ ਸਸਪੈਂਡ ਕਰ ਦੇਣਗੇ, ਉਹਨੂੰ ਬੀਬੀ ਨੂੰ ਮਨਾ ਲੈਣਗੇ, ਜਾਂ ਇਸ ਬੰਦੇ ਦੀ ਜਿਹਦੀ ਦਸਤਾਰ ਲੱਥੀ ਆ ਜੰਡਿਆਲੇ ਉਹਨੂੰ ਸੈਟਿਸਫਾਈ ਕਰ ਲੈਣਗੇ, ਜਾਂ ਉਹ ਜਿਹੜੇ ਭਈਏ ਨੇ 10 10 ਸਾਲ ਦੇ ਮਾਜੂ ਦੇ ਇੱਥੇ ਰਹਿਣ ਦੇ ਇੱਕ ਭੋਰਾ ਭਰ ਮਾਸੂਮ ਬੱਚੀ ਦੇ ਉੱਤੇ ਜ਼ੁਲਮ ਕੀਤਾ ਹੈ, ਉਹਦਾ ਕੋਈ ਹੱਲ ਨਿਕਲ ਆਊਗਾ। ਪਰ ਇਹ ਸਾਰੀਆਂ ਘਟਨਾਵਾਂ ਜਿਹੜੇ ਸੱਟ ਮਾਰ ਕੇ ਜਾਂਦੀਆਂ ਨੇ, ਜਿਹੜਾ ਦਾਗ ਪਾ ਕੇ ਜਾਂਦੀਆਂ ਨੇ। ਕਹਿੰਦੇ ਐ ਇੱਕ ਬਾਪ ਨੇ ਆਪਦੇ ਬੇਟੇ ਨੂੰ ਸਮਝਾਉਣ ਦੇ ਲਈ ਉਹਨੂੰ ਕਿਹਾ ਵੀ ਆਹ ਫੜ ਮੇਖਾਂ, ਆਹ ਲੱਕੜ ਦਾ ਫੱਟਾ ਆ ਤੇ ਆਹ ਚੱਕ ਹਥੌੜਾ, ਇਹ ਮੇਖਾਂ ਇਹਦੇ ਵਿੱਚ ਠੋਕ ਦੇ। ਉਹ ਠੋਕ ਦਿੱਤੀਆਂ। ਉਹ 15-20 ਮਿੰਟ ਬਾਅਦ ਕਹਿੰਦਾ ਜੀ ਠੋਕ ਦਿੱਤੀਆਂ। ਤੇ ਉਹਦਾ ਬਾਪ ਕਹਿੰਦਾ ਵੀ ਚੱਲ ਹੁਣ ਤੂੰ ਐਂ ਕਰ, ਆਹ ਚੀਜ਼ ਪਲਾਸ, ਸੰਨੀ, ਪੇਚਕਸ, ਆਹ ਕੁਛ ਹੋਰ ਸਮਾਨ, ਇਹਨਾਂ ਦੇ ਨਾਲ ਇਹ ਸਾਰੀਆਂ ਮੇਖਾਂ ਪੱਟ ਦੇ। ਉਹਨੇ ਪੱਟ ਦਿੱਤੀਆਂ ਤੇ ਹਾਕ ਮਾਰੀ ਬਈ ਮੈਂ ਜੀ ਮੇਖਾਂ ਪੱਟ ਦਿੱਤੀਆਂ ਨੇ, ਦੱਸੋ ਜੀ ਹੁਣ ਕੀ ਕਰਨਾ। ਉਹ ਕਹਿੰਦਾ ਵੀ ਪਹਿਲਾਂ ਤੋਂ ਮੇਖਾਂ ਮੇਰੇ ਕਹਿਣ ਤੇ ਗੱਡੀਆਂ ਸੀ, ਫਿਰ ਮੇਰੇ ਕਹਿਣ ਤੇ ਪੱਟ ਲੀਆਂ, ਜਦੋਂ ਤੋਂ ਨਹੀਂ ਗੱਡੀਆਂ ਸੀ ਉਦੋਂ ਲੱਕੜ ਸਾਫ਼ ਸੀ, ਹੁਣ ਲੱਕੜ ਨੂੰ ਕੀ ਹੋਇਆ ਹੈ? ਕਹਿੰਦਾ ਜੀ ਦਾਗ ਨਹੀਂ ਮਿਟੇ। ਕਹਿੰਦਾ ਬਸ ਏਦਾਂ ਹੀ ਜਦੋਂ ਕਿਸੇ ਮਨੁੱਖ ਨੂੰ ਮਾੜਾ ਚੰਗਾ ਉਹਦੇ ਨਾਲ ਵਾਪਰ ਜਾਂਦਾ ਜਾਂ ਕਿਸੇ ਕੌਮ ਨਾਲ ਵਾਪਰ ਜਾਂਦਾ, ਉਹ ਦਾਗ ਨਹੀਂ ਮਿਟਦੇ। ਸੋ ਸਾਡੀ ਕੌਮ ਨੂੰ ਲਗਾਤਾਰ ਦਾਗ ਦਿੱਤੇ ਜਾ ਰਹੇ ਨੇ, ਜ਼ਖਮ ਦਿੱਤੇ ਜਾ ਰਹੇ ਨੇ, ਫੱਟ ਦਿੱਤੇ ਜਾ ਰਹੇ ਨੇ। ਪਹਿਲਾਂ ਵਾਲਿਆਂ ਦਾ ਇਲਾਜ ਨਹੀਂ ਹੋਇਆ ਹੁੰਦਾ ਜਦ ਨੂੰ ਨਵੇਂ ਜ਼ਖਮ ਜਿਹੜੇ ਆ ਉਹ ਆ ਜਾਂਦੇ। ਸੋ ਭਾਰਤੀ ਹਿੰਦੂ ਤਵਾ ਜਿਹੜਾ ਹੈ ਉਹ ਲੱਕੜ ਜਿਹੜੀ ਸਿੱਖ ਕੌਮ ਦਾ ਇੱਕ ਮਾਨਸਿਕਤਾ, ਇਹਦੇ ਉੱਤੇ ਲਗਾਤਾਰ ਹਮਲੇ ਕਰ ਰਿਹਾ, ਲਗਾਤਾਰ ਅਟੈਕ ਚੱਲ ਰਿਹਾ। ਔਰ ਇਹ ਅਟੈਕ ਮਹਿਸੂਸ ਕਰਨ ਦੀ ਲੋੜ, ਜਦੋਂ ਅਸੀਂ ਮਹਿਸੂਸ ਕਰਾਂਗੇ, ਜਦੋਂ ਅਸੀਂ ਆਪਦੇ ਅੰਦਰ ਇਹਨਾਂ ਗੱਲਾਂ ਨੂੰ ਵਸਾ ਲਵਾਂਗੇ, ਫਿਰ ਸਾਨੂੰ ਇਹ ਗੱਲ ਜਾਇਜ਼ ਲੱਗੂਗੀ ਕਿ ਵਾਕਿਆ ਹੀ 1978 ਤੋਂ ਜਿਨ੍ਹਾਂ ਸਿੰਘਾਂ ਨੇ ਹਥਿਆਰਬੰਦ ਲੜਾਈ ਲੜੀ ਜਾਂ ਕੌਮ ਦੀ ਆਜ਼ਾਦੀ ਦਾ ਸੰਘਰਸ਼ ਚੱਲਿਆ ਉਹ ਠੀਕ ਸੀ। ਫਿਰ ਖਾੜਕੂ ਵੀ ਠੀਕ ਲੱਗਦੇ ਨੇ, ਫਿਰ ਖਾਲਿਸਤਾਨ ਵੀ ਠੀਕ ਲੱਗਦਾ। ਪਰ ਜਦੋਂ ਤੁਹਾਨੂੰ ਇਹ ਲੱਗੇ ਕਿ ਜੀ ਇਹ ਗੱਲਾਂ ਤਾਂ ਕੁਛ ਵੀ ਨਹੀਂ, ਫਿਰ ਉਦੋਂ ਸਮਝ ਲਓ ਕਿ ਭਾਰਤ ਮਾਤਾ ਕੀ ਜੈ ਵਾਲਾ ਬੁਖਾਰ ਜਿਹੜਾ ਉਹ ਟੀਕਾ ਜਿਹੜਾ ਹੈ ਉਹ ਜਿਹੜਾ ਆਹ ਟੈਲੀਵਿਜ਼ਨ ਆ ਨਾ ਜੀ, ਇਹ ਸਮਝ ਲਓ ਵੀ ਤੁਹਾਡੇ ਕਮਰੇ ਦੇ ਵਿੱਚ ਭਗਵੇਂ ਬ੍ਰਿਗੇਡ ਦਾ ਏਜੰਟ ਬੈਠਾ ਜਿਹੜਾ ਤੁਹਾਡੇ ਦਿਮਾਗ ਨੂੰ ਪਲਿਊਟ ਕਰ ਰਿਹਾ, ਤੁਹਾਨੂੰ ਤੁਹਾਡੇ ਹੀ ਹਿੱਤਾਂ ਦੇ ਉਲਟ ਭੁਗਤਾਉਣ ਦੇ ਲਈ। ਸਿੱਖ ਬੰਦੇ ਨੇ ਬੜੇ ਇਹੋ ਜਿਹੇ ਲੋਕ ਨੇ ਜਿਨ੍ਹਾਂ ਦੀ ਮਨੋ ਅਵਸਥਾ ਦੇ ਵਿੱਚ ਇਹ ਗੱਲ ਵਸੀ ਹੋਈ ਆ ਕਿ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਸਿੱਖ ਜੁਝਾਰੂ ਤੇ ਪੰਥਕ ਸੋਚ ਵਾਲੇ ਸਾਰੇ ਬੰਦੇ ਬਹੁਤ ਭੈੜੇ ਆ, ਇਹਨਾਂ ਕਰਕੇ 50 ਸਾਲ ਪਿੱਛੇ ਚਲੇ ਗਿਆ ਪੰਜਾਬ, ਨਹੀਂ ਤਾਂ ਪਤਾ ਨਹੀਂ ਕੀ ਇੱਥੇ ਹੋ ਜਾਣਾ ਸੀ। ਪਰ ਚਲੋ ਪੰਜਾਬ ਦੇ ਵਿੱਚ ਤਾਂ ਸਾਤੋਂ ਗੜਬੜ ਹੋ ਗਈ, ਪੰਜਾਬ ਦੇ ਨਾਲ ਲੱਗਦੇ ਸੂਬਿਆਂ ਦੇ ਵਿੱਚ ਆ ਤੁਸੀਂ ਦੇਖ ਸਕਦੇ ਹੋ ਕਿ ਹਰਿਆਣੇ ਦੇ ਜਿਹੜੇ ਜਾਂ ਹੋਰ ਨਾ ਕਈ ਸੂਬਿਆਂ ਦੇ ਲੋਕ ਜੰਤਰ ਮੰਤਰ ਦੇ ਉੱਤੇ ਦਿੱਲੀ 'ਚ ਕੀ ਕਲਪਦੇ ਆ। ਉੱਥੇ ਕੁਛ ਬੱਚੀਆਂ ਨੇ ਉਹ ਉੱਥੇ ਦਿਖਾਈ ਦੇ ਰਹੀਆਂ ਨੇ ਕਿ ਸਾਡੇ ਨਾਲ ਮਾੜਾ ਕੀਤਾ ਹੈ, ਤੇ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। ਉਹ ਅੱਡ ਅੱਡ ਧਰਮ ਸਥਾਨਾਂ ਤੇ ਜਾ ਕੇ ਅੱਜ ਗੁਰਦੁਆਰਾ ਬੰਗਲਾ ਸਾਹਿਬ ਦੀ ਚਰਚਾ ਹੋ ਰਹੀ ਆ ਕਿ ਉਹ ਸਾਰੀਆਂ ਪਹਿਲਵਾਨ ਬੱਚੀਆਂ ਜਾਂ ਨਾਲ ਜਿਹੜੇ ਲੋਕ ਨੇ ਉੱਥੇ ਮੱਥਾ ਟੇਕ ਕੇ ਆਏ। ਸੋ ਜਿਹੜਾ ਇਸ ਮੁਲਕ ਦਾ ਸਿਸਟਮ ਆ ਉਹਨੇ ਇਕੱਲਾ ਪੰਜਾਬ ਨੂੰ ਥੋੜੀ ਦੁਖੀ ਕੀਤਾ ਹੋਇਆ, ਸਾਰਾ ਭਾਰਤੀ ਲੇਰਾ ਮਾਰਦਾ ਫਿਰਦਾ। ਇਸ ਮੁਲਕ ਦੇ ਵਿੱਚ ਹਿੰਦੂ ਦੁਖੀ, ਮੁਸਲਮਾਨ ਦੁਖੀ, ਸਿੱਖ ਦੁਖੀ, ਈਸਾਈ ਦੁਖੀ, ਦਲਿਤ ਦੁਖੀ, ਬੀਬੀਆਂ ਦੁਖੀ, ਬੰਦੇ ਦੁਖੀ, ਬਜ਼ੁਰਗ ਦੁਖੀ ਤੇ ਹਰ ਇੱਕ ਦੁਖੀ। ਇਹ ਦੁੱਖ ਭਾਰਤ ਦੇ ਪਿਛਲੇ 70-80 ਸਾਲ ਦੇ ਰਾਜਨੀਤਿਕ ਸਿਆਸੀ ਲੀਡਰਾਂ ਦੇ ਕਰਕੇ ਤਾਂ ਹੈਗਾ ਹੀ ਆ, ਪਰ ਇਹਦੀ ਰਫਤਾਰ ਤੇਜ਼ ਕੀਤੀ ਆ ਭਗਵੇਂ ਬ੍ਰਿਗੇਡ ਵਾਲਿਆਂ ਨੇ। ਸੋ ਜੇਕਰ ਅਗਲੀ ਜਿਹੜੀ ਸਰਕਾਰ ਆ ਫਿਰ ਉਹ ਮੋਦੀ ਉਹਨਾਂ ਦੀ ਬਣਦੀ ਹੈ ਤਾਂ ਲੋਕ ਚਰਚਾ ਕਰਨ ਆਪ ਹੀ ਲੱਗੇ ਪਏ ਨੇ ਬਈ ਫਿਰ ਸ਼ਾਇਦ ਮੁੜ ਕੇ ਕਦੇ ਵੋਟਾਂ ਪੈਣ ਹੀ ਨਾ, ਕਿਉਂਕਿ ਹਿੰਦੂ ਕੱਟੜਪੰਥੀ ਲੀਡਰ ਸ਼ਰੇਆਮ ਗੱਜ ਵੱਜ ਕੇ ਕਹਿ ਰਹੇ ਨੇ ਕਿ ਅਸੀਂ ਦੇਸ਼ ਦੇ ਵਿੱਚ ਹਿੰਦੂ ਤੋਂ ਇਲਾਵਾ ਕਦੇ ਕੋਈ PM CM DM SP ਜੱਜ ਬਣਨ ਹੀ ਨਹੀਂ ਦੇਣਾ।
ਅਸੀਂ ਤਾਂ ਕਹਿੰਦੇ ਐਲਾਨ ਹੀ ਕਰ ਦੇਣਾ, ਕਾਨੂੰਨ ਹੀ ਬਣਾ ਦੇਣਾ ਵਾ ਵੀ ਕੋਈ ਵੀ ਵੱਡੀ ਪੋਸਟ ਉੱਤੇ ਕੋਈ ਹਿੰਦੂ ਤੋਂ ਬਗੈਰ ਨਹੀਂ ਆ ਸਕਦਾ। ਫਿਰ ਇਹੋ ਜੀਆਂ ਤਕਰੀਰਾਂ ਸ਼ਰੇਆਮ ਵੀਡੀਓਜ਼ ਘੁੰਮ ਰਹੀਆਂ ਨੇ ਜਿਹਦੇ ਵਿੱਚ ਵੱਡੇ ਵੱਡੇ ਜਿਹੜੇ ਇਹਨਾਂ ਦੇ ਲੀਡਰ ਨੇ ਉਹ ਹਜ਼ਾਰਾਂ ਲੋਕਾਂ ਦੇ ਵਿਚਾਲੇ ਖੜ ਕੇ ਦਮ ਗੱਜੇ ਮਾਰਦੇ ਨੇ ਕਿ ਜੀ ਆਪਾਂ ਕਾਨੂੰਨ ਬਣਾ ਦੇਣਾ ਕਿ 2 ਤੋਂ ਵੱਧ ਬੱਚੇ ਜੇ ਕਿਸੇ ਮੁਸਲਮਾਨ ਨੇ ਕਰ ਲਏ ਉਹਨੂੰ ਸਜ਼ਾ ਹੋਊਗੀ, ਤੇ ਜੇ ਕਿਸੇ ਨੇ ਆਹ ਕੀਤਾ ਉਹ ਕਰ ਦਾਂਗੇ। ਲੋਕਾਂ ਦੇ ਉੱਤੇ ਜਿਹੋ ਜਿਹੀਆਂ ਪਾਬੰਦੀਆਂ ਇਹ ਐਲਾਨ ਕਰਦੇ ਨੇ ਵੀ ਅਸੀਂ ਲਾਵਾਂਗੇ, ਜਿਹੋ ਜਿਹੇ ਬਿਆਨ ਇਹ ਲੋਕ ਦੇ ਰਹੇ ਨੇ ਉਹ ਹੁੰਦੇ ਆ ਜਾਂ ਅਮਲ ਵਿੱਚ ਆਉਂਦੇ ਆ ਜਾਂ ਨਹੀਂ ਉਹ ਤਾਂ ਬਾਅਦ ਦੀ ਗੱਲ ਆ, ਪਰ ਇਹ ਕਿਹੋ ਜਿਹੀ ਡੈਮੋਕ੍ਰੇਸੀ ਆ ਜਿੱਥੇ ਇਸੇ ਮੁਲਕ ਦੇ ਇਸੇ ਭਾਰਤ ਦੇ ਹੋਰ ਨਾਗਰਿਕਾਂ ਦਾ ਜਿਉਣਾ ਦੁੱਭਰ ਕਰਨ ਨੂੰ ਹੀ ਕਿਹਾ ਜਾ ਰਿਹਾ ਕਿ ਇਹੋ ਜਿਹੀ ਬੋਲਣ ਦੀ ਆਜ਼ਾਦੀ ਹੈ। ਇੱਕ ਹੁੰਦੀ ਆ ਬੋਲਣ ਦੀ ਆਜ਼ਾਦੀ, ਇੱਕ ਹੁੰਦੀ ਆ ਭੌਂਕਣ ਦੀ ਆਜ਼ਾਦੀ। ਮੈਨੂੰ ਲੱਗਦਾ ਕਿ ਇੱਥੇ ਬੋਲਣ ਦੀ ਆਜ਼ਾਦੀ ਤਾਂ ਨਹੀਂ ਹੈ, ਜੇ ਕੋਈ ਸੱਚੀ ਜਾਂ ਸਹੀ ਗੱਲ ਕਰੇ ਉਹਨੂੰ ਤਾਂ ਬੋਲਣ ਨਹੀਂ ਦਿੱਤਾ ਜਾਂਦਾ, ਜਿਵੇਂ ਦੀਪ ਸਿੱਧੂ ਸੀ, ਜਿਵੇਂ ਸਿੱਧੂ ਮੂਸੇਵਾਲਾ ਸੀ, ਜਾਂ ਜਿਵੇਂ ਨੰਗਲ ਅੰਬੀਆਂ ਵਾਲਾ ਸੰਦੀਪ ਸੀ, ਜਾਂ ਹੋਰ ਬਹੁਤ ਸਾਰੇ ਲੋਕ ਨੇ ਆ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਟੰਗ ਤਾਂ ਫੜ ਕੇ। ਜਿਹੜਾ ਵੀ ਉੱਠੂਗਾ, ਜਿਹੜਾ ਵੀ ਇੱਥੇ ਕੋਈ ਸੱਚੀ ਸੁੱਚੀ ਗੱਲ ਕਰੂਗਾ, ਇੱਥੇ ਇੱਕ ਡੀਐਸਪੀ ਬਲਵਿੰਦਰ ਸਿੱਖ ਹੋਣਾ ਉਹ ਇੰਨੀ ਗੱਲ ਹੀ ਕਹਿੰਦਾ ਸੀ ਨਾ ਵੀ ਨਸ਼ਿਆਂ ਵਾਲੀਆਂ ਜਿਹੜੀਆਂ ਤੁਹਾਡੇ ਕੋਲੇ ਪਈਆਂ ਨੇ ਰਿਪੋਰਟਾਂ ਤੁਸੀਂ ਜਾਂਚ ਕਰਾਈ ਆ ਉਹ ਨਸ਼ਰ ਕਰੋ, ਬੰਦਿਆਂ ਨੂੰ ਸਜ਼ਾ ਦਿਓ। ਇੰਨੀ ਗੱਲ ਕਹਿਣ ਤੇ ਹੀ ਚੱਕ ਕੇ ਅੰਦਰ ਕਰਤਾ। ਤੇ ਇਹੋ ਜਿਹੇ ਹਜ਼ਾਰਾਂ ਹੀ ਮਾਮਲੇ ਆ ਜਿੱਥੇ ਇਸ ਮੁਲਕ ਦੇ ਵਿੱਚ ਕਿਸੇ ਬੰਦੇ ਨੂੰ ਪੁਲਿਸ ਨੇ ਆਪਦੀ ਮਰਜ਼ੀ ਦਾ ਕੇਸ ਪਾ ਕੇ ਅੰਦਰ ਭੇਜਤਾ, 15-20 ਸਾਲ ਅੰਦਰ ਰੱਖਣ ਤੋਂ ਬਾਅਦ ਉਹਨੂੰ ਕਹਿੰਦੇ ਤੂੰ ਜਾ ਤੇਰਾ ਤਾਂ ਕੋਈ ਦੋਸ਼ ਹੀ ਨਹੀਂ ਸਾਬਤ ਹੋਇਆ। ਇਹ ਕਿਹੋ ਜਿਹਾ ਮੁਲਕ ਆ? ਸੋ ਜਿਹੜੇ ਭੈਣ ਭਰਾ ਕਈ ਸਾਡੇ ਬਾਰੇ ਵੀ ਸੋਚਦੇ ਆ ਵੀ ਤੁਸੀਂ ਜੀ ਨਿੱਤ ਆ ਕੇ ਇੱਥੇ ਗੱਲਾਂ ਬਾਤਾਂ ਮਾਰਦੇ ਹੋ, ਤੁਸੀਂ ਵੀ 100, 200, 500 ਹਜ਼ਾਰ ਬੰਦਾ ਇਕੱਠਾ ਕਰੋ ਤੇ ਚੱਕ ਦਿਓ ਫੱਟੇ, ਉਹਨਾਂ ਨੂੰ ਇਹ ਗੱਲ ਜ਼ਰੂਰ ਚੇਤੇ ਰੱਖਣੀ ਚਾਹੀਦੀ ਆ ਕਿ ਦਿਲ ਤਾਂ ਸਾਡਾ ਵੀ ਇਸ ਤੋਂ ਵੱਡੀ ਛਾਲ ਮਾਰਨ ਨੂੰ ਕਰਦਾ ਤੇ ਸੱਚੇ ਪਾਤਸ਼ਾਹ ਦਾ ਕੋਈ ਭੇਤ ਨਹੀਂ, ਉਹ ਕਦੋਂ ਕੀ ਤੋਂ ਕਿਹੜੀ ਸੇਵਾ ਲੈਣ, ਪਰ ਇਹ ਗੱਲ ਚੰਗੀ ਤਰ੍ਹਾਂ ਚੇਤੇ ਰੱਖਣ ਦੀ ਲੋੜ ਆ ਕਿ ਜਿਸ ਦੁਸ਼ਮਣ ਨਾਲ ਸਾਡਾ ਵਾਹ ਪਿਆ ਹੋਇਆ ਉਹ ਕੋਈ ਕਿਸੇ ਕਾਨੂੰਨ ਕਾਨਾਨ ਨੂੰ ਕਿਸੇ ਨੈਤਿਕਤਾ ਨੂੰ ਨਹੀਂ ਮੰਨਦਾ। ਉੱਥੇ ਤਾਂ ਜਦੋਂ ਚੱਕ ਕੇ ਉਹਨਾਂ ਨੇ ਪਾਉਣਾ ਕੇਸ ਆ ਤਾਂ ਸਾਡੇ ਵਿੱਚੋਂ ਹੀ ਬਹੁਤ ਸਾਰੇ ਬੰਦਿਆਂ ਨੇ ਕਹੀ ਜਾਣਾ ਸਾਨੂੰ ਤਾਂ ਮਤਲਬ ਕਦੇ ਲੱਗਿਆ ਹੀ ਨਹੀਂ ਸੀਗਾ ਵੀ ਇਹੋ ਜਿਹਾ ਕੁਛ ਨਿਕਲੂਗਾ। ਜਦੋਂ ਅਸੀਂ ਖਾੜਕੂ ਸਿੱਖ ਸੰਘਰਸ਼ ਦੇ ਵਿੱਚ ਬੜੀ ਵਾਰ ਦੇਖਿਆ ਬਦਨਾਮ ਕਰਨ ਦੇ ਲਈ, ਜਿਵੇਂ ਆ ਭਾਈ ਪਰਮਜੀਤ ਸਿੰਘ ਪੰਜਵੜ ਦੇ ਨਾਲ ਹੀ ਬੜਾ ਕੁਝ ਜੋੜਿਆ ਪਿਆ, ਬਹੁਤ ਕੁਛ ਇੱਥੇ ਲੋਕ ਸੱਚ ਮੰਨਦੇ ਆ ਵੀ ਜੀ ਉਹ ਤਾਂ ਐਂ ਕਰਦਾ ਸੀ ਉਹ ਤਾਂ ਉਹ ਕਰਦਾ ਸੀ, ਹੱਦ ਹੋਈ ਪਈ ਆ। ਕੌਮ ਨੂੰ ਸਮਰਪਿਤ ਬੰਦਿਆਂ ਦੇ ਖਿਲਾਫ ਜੋ ਮਰਜ਼ੀ ਮਤਲਬ ਕਰ ਦਿਓ ਉਹ ਤੁਹਾਨੂੰ, ਅਤੇ ਇਹ ਗੱਲਾਂ ਕਹਿਣ ਲਈ ਉਹਨਾਂ ਕੋਲੇ ਬੜੇ ਬੰਦੇ ਆ, ਬੜੇ ਉਹਨਾਂ ਕੋਲੇ ਪੱਗਾਂ ਦਾੜੇ ਵਾਲੇ ਬੰਦੇ ਆ, ਬੜੇ ਗਾਤਰੇ ਕਿਰਪਾਨਾਂ ਵਾਲੇ ਬੰਦੇ ਆ। ਸੋ ਇਹ ਜਿਹੜਾ ਸਾਰਾ ਸਿਸਟਮ ਇਸ ਮੁਲਕ ਦੇ ਵਿੱਚ ਸਿੱਖਾਂ ਨੂੰ ਸਿੱਖੀ ਨੂੰ ਘੇਰੀ ਬੈਠਾ, ਇਹਦੇ ਵਿੱਚ ਆਪਾਂ ਆਪਦਾ ਰਾਹ ਲੱਭਣਾ, ਤੇ ਉਹ ਰਾਹ ਲੱਭਣ ਦੇ ਲਈ ਸਾਨੂੰ ਸਾਰਿਆਂ ਨੂੰ ਇਹ ਚੇਤੇ ਰੱਖਣ ਦੀ ਲੋੜ ਆ ਵੀ ਕਿਹੜੀਆਂ ਕਿਹੜੀਆਂ ਸਮੱਸਿਆਵਾਂ ਨੇ, ਉਹਨਾਂ ਸਮੱਸਿਆਵਾਂ ਦੇ ਨਾਲ ਅਸੀਂ ਕਿਵੇਂ ਲੜਨਾ। ਲੜਨਾ ਤਾਂ ਹੈ ਪਰ ਲੜਨ ਵਿੱਚ ਵੀ ਫਰਕ ਹੁੰਦਾ। ਇੱਥੇ ਮੈਂ ਭਾਈ ਚਰਨਜੀਤ ਸਿੰਘ ਚੰਨੀ ਤਲਵੰਡੀ ਦੀ ਗੱਲ ਕਰਨੀ ਚਾਹੁੰਦਾ। ਜਥੇਦਾਰ ਜਗਦੇਵ ਸਿੰਘ ਤਲਵੰਡੀ ਦੇ ਭਤੀਜੇ ਸੀਗੇ ਤੇ ਭਾਈ ਦਲਜੀਤ ਸਿੰਘ ਬਿੱਟੂ ਤੇ ਹੋਰ ਭਾਈ ਸੁਰਿੰਦਰਪਾਲ ਸਿੰਘ ਜੀ ਠਰੂਆ, ਭਾਈ ਨਵਤੇਜ ਸਿੰਘ ਹਨੀ ਸਹੌਲੀ, ਭਾਈ ਵੀਰਿੰਦਰਪਾਲ ਸਿੰਘ ਸਨੀ ਸਹੌਲੀ, ਇਹ ਚਾਰੇ ਜਾਣੇ ਸਾਧੂ ਨੇ। ਇਹ ਭਾਈ ਗੁਰਸ਼ਰਨ ਸਿੰਘ ਗਾਮੇ ਦੀਆਂ ਭਤੀਜਿਆਂ ਨੂੰ ਵਿਆਹੇ ਹੋਏ ਨੇ ਤੇ ਭਾਈ ਗੁਰਸ਼ਰਨ ਸਿੰਘ ਗਾਮਾ ਤੇ ਭਾਈ ਚਰਨਜੀਤ ਸਿੰਘ ਚੰਨੀ ਤਲਵੰਡੀ ਆਪਸ ਵਿੱਚ ਮਾਮੇ ਭੂਆ ਦੇ ਭਰਾ ਸੀਗੇ, ਪੁੱਤ ਭਰਾ ਸੀਗੇ ਦੋਨੇ। ਕੋ ਇਹ ਜਿਹੜੇ ਭਾਈ ਚਰਨਜੀਤ ਸਿੰਘ ਚੰਨੀ ਤਲਵੰਡੀ ਆ 1984 ਤੋਂ ਬਾਅਦ ਜਦੋਂ ਜਨਰਲ ਲਾਭ ਸਿੰਘ, ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ ਤੇ ਹੋਰ ਜੁਝਾਰੂ ਸ਼ੁਰੂਆਤੀ ਦੌਰ ਵਿੱਚ ਵਾਰਦਾਤਾਂ ਕਰਨ ਕਰਾਉਣ ਵਾਲੇ ਪਾਸੇ ਨੂੰ ਆਏ, ਉਹਨਾਂ ਦਿਨਾਂ ਦੇ ਵਿੱਚ ਭਾਈ ਚੰਨੀ ਨੇ ਇਹ ਗੱਲ ਵਾਰ ਵਾਰ ਜੁਝਾਰੂਆਂ ਦੀਆਂ ਮੀਟਿੰਗਾਂ ਦੇ ਵਿੱਚ ਕਹਿਣੀ ਬਈ ਦੇਖੋ ਆਪਾਂ ਹੁਣ ਹਥਿਆਰਬੰਦ ਵਾਰਦਾਤਾਂ ਕਰਨ ਵਾਲੇ ਪਾਸੇ ਸੰਘਰਸ਼ ਦੇ ਵਿੱਚ ਸਰਗਰਮ ਆ, ਕੰਮ ਤਾਂ ਆਪਾਂ ਕਰਾਂਗੇ ਪਰ ਉਦਾਂ ਹੀ ਭਾਰਤ ਦੇ ਵਿੱਚ ਹਰ ਰੋਜ਼ ਮਾੜਾ ਨਹੀਂ ਤਾਂ 5-7 ਹਜ਼ਾਰ ਬੰਦਾ ਮਰਦਾ ਹੋਣਾ ਏਡੇ ਵੱਡੇ ਮੁਲਕ ਦੇ ਵਿੱਚ ਜਿੱਥੇ ਕਰੋੜਾਂ ਦੀ ਆਬਾਦੀ ਹੈ, ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਸੋ ਆਪਾਂ ਵੀ ਜੇ ਇੱਥੇ ਕੋਈ ਕਹੀਏ ਵੀ ਆਪਾਂ ਆਹ ਮਾਰ ਦਈਏ ਐਂ ਹੋ ਜੂ ਆਹ ਹੋ ਜੂ, ਇਹਨਾਂ ਗੱਲਾਂ ਨਾਲ ਨਹੀਂ ਕੀੜੀਆਂ ਨੂੰ ਫਰਕ ਪੈਂਦਾ। ਉਹ ਘਟਨਾ ਜਿਹਦੇ ਨਾਲ ਵਾਕਿਆ ਹੀ ਇੰਡੀਅਨ ਮੇਨ ਸਟ੍ਰੀਮ ਨੂੰ ਫਰਕ ਪਵੇ ਉਹਦੇ ਵੱਲ ਸਾਡਾ ਧਿਆਨ ਹੋਣਾ ਚਾਹੀਦਾ, ਸਾਨੂੰ ਉਹ ਕੰਮ ਬਿਲਕੁਲ ਨਹੀਂ ਕਰਨੇ ਚਾਹੀਦੇ ਜਿਹਦੇ ਨਾਲ ਚਾਹੇ ਇੱਥੇ ਕੁਛ ਮਰਜ਼ੀ ਹੋ ਜਾਵੇ ਵੀ ਦਿੱਲੀ ਨੂੰ ਕੋਈ ਫਰਕ ਹੀ ਨਹੀਂ ਪਿਆ। ਸੋ ਜਦੋਂ ਭਾਈ ਚਰਨਜੀਤ ਸਿੰਘ ਚੰਨੀ ਤਲਵੰਡੀ ਦੀਆਂ ਇਹਨਾਂ ਗੱਲਾਂ ਬਾਤਾਂ ਦਾ
ਕਿਉਂਕਿ ਸਟੇਟ ਸਿਸਟਮ ਬੜਾ ਉਹਨਾਂ ਕੋਲੇ ਘੁਸਪੈਠ ਵੀ ਹੁੰਦੀ ਆ ਤੇ ਉਹ ਜਦੋਂ ਬਾਅਦ ਵਿੱਚ ਸਿੰਘ ਕੋਈ ਗ੍ਰਿਫਤਾਰ ਹੋ ਜਾਏ ਉਹਦੇ ਤੋਂ ਵੀ ਗੱਲ ਸਾਹਮਣੇ ਆ ਜਾਂਦੀ ਹੈ। ਤੋਂ ਕਈ ਵਾਰ ਉਹਨਾਂ ਨੇ ਇਹ ਗੱਲ ਜਦੋਂ ਵਾਰਦਾਤ ਹੋ ਗਈ ਕੋਈ ਉਸ ਤੋਂ ਬਾਅਦ ਸੋਚਣਾ ਇਹਦੇ ਸਿਆਸੀ ਅਰਥ ਨਿਕਲਦੇ ਆ। ਤੋਂ ਇਹਦੇ ਮਗਰ ਭਾਈ ਚਰਨੀ ਸਿੰਘ ਚੰਨੀ ਤਲਵੰਡੀ ਹੁਣ ਸੋ ਪੁਲਿਸ ਨੇ ਜਾਂ ਮੁਲਕ ਦੀਆਂ ਏਜੰਸੀਆਂ ਨੇ ਇਹ ਮੰਨ ਲਿਆ ਸੀ ਕਿ ਭਾਈ ਚਰਨੀ ਸਿੰਘ ਚੰਨੀ ਤਲਵੰਡੀ ਇੱਕ ਸਿਆਸੀ ਖਾੜਕੂ ਸੋਚ ਵਾਲਾ ਨੌਜਵਾਨ ਆ, ਸੋ ਇਹਦਾ ਹੱਲ ਸਾਨੂੰ ਕਰਨਾ ਚਾਹੀਦਾ। ਸੋ ਭਾਈ ਚਰਨੀ ਸਿੰਘ ਚੰਨੀ ਤਲਵੰਡੀ ਜਿਹੜੇ ਆ ਉਹਨਾਂ ਨੇ ਉਹਨਾਂ ਦਿਨਾਂ ਦੇ ਵਿੱਚ ਇਸ ਤਰੀਕੇ ਦੀ ਇੱਕ ਨੀਤੀ ਇੱਕ ਪਾਲਿਸੀ ਵਜੋਂ ਗੱਲ ਲੈ ਕੇ ਆਉਂਦੀ ਸੀ। ਉਵੇਂ ਸਾਡੇ ਲਈ ਅੱਜ ਦੇ ਸਮੇਂ 'ਚ ਸਾਨੂੰ ਪਾਲਿਸੀ ਬਣਾਉਣੀ ਪਊਗੀ ਕਿ ਉਹ ਕੰਮ ਜਿਨ੍ਹਾਂ ਦੇ ਕੀਤਿਆਂ ਉਹ ਤਾਂ ਲੱਗਦੇ ਤਾਂ ਹੁੰਦੇ ਨੇ ਵੀ ਇਹ ਕਰੋ ਜ਼ਰੂਰੀ, ਉਹ ਜਿਨ੍ਹਾਂ ਤੋਂ ਬਚਿਆ ਜਾ ਸਕਦਾ ਤੇ ਜਿਹਦੇ ਨਾਲ ਸਾਨੂੰ ਫਾਇਦਾ ਨਹੀਂ ਹੋ ਰਿਹਾ ਕੋਈ ਨੁਕਸਾਨ ਜ਼ਿਆਦਾ ਹੋ ਰਿਹਾ ਉਹਨਾਂ ਨੂੰ ਟਾਲ ਦੇਣਾ ਚਾਹੀਦਾ, ਤੇ ਉਹ ਕੰਮ ਜਿਹਦੇ ਨਾਲ ਸਾਡੇ ਦੁਸ਼ਮਣ ਨੂੰ ਵਿਪਤਾ ਪੈਂਦੀ ਹੋਵੇ ਸਾਡੇ ਘਰ ਵਿੱਚ ਸਾਡੀ ਚੜ੍ਹਦੀ ਕਲਾ ਹੁੰਦੀ ਹੋਵੇ ਉਹ ਸਾਨੂੰ ਲਾਜ਼ਮੀ ਕਰਨੀ ਚਾਹੀਦੀ ਹੈ। ਨਿਸ਼ਾਨਦੇਹੀ ਕਰਨੀ ਪਊਗੀ, ਸਮਝਣਾ ਪਊਗਾ, ਮਚਿਓਰ ਹੋਣਾ ਪਊ, ਸਿਆਣਪ ਦਿਖਾਉਣੀ ਪਊਗੀ। ਪਰ ਜੇਕਰ ਅਸੀਂ ਜਿਵੇਂ ਕਰਦੇ ਹਾਂ ਜੋ ਕੁਝ ਇਹੀ ਕੁਝ ਕਰਦੇ ਰਹੇ ਤਾਂ ਜੋ ਕੁਝ ਸਾਨੂੰ ਅੱਜ ਹਾਸਲ ਹੋ ਰਿਹਾ ਉਹ ਹਾਸਲ ਹੁੰਦਾ ਰਹੇਗਾ। ਇਹ ਸਾਨੂੰ ਸਾਫ਼ ਦਿਖਦਾ ਵੀ ਇਹ ਜਿਹੜੀ ਸਥਿਤੀ ਆ ਇਹ ਕੋਈ ਲਾਭ ਵਾਲੀ ਜਾਂ ਫਾਇਦੇਮੰਦ ਨਹੀਂ ਹੈ। ਮੈਨੂੰ ਚੇਤੇ ਆ ਕਿ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਆ ਚੱਲਦੇ ਆ ਦਿਨ ਜਿਵੇਂ ਅੱਜ ਜਿਹੜੀ ਇੱਥੇ 18 ਮਈ ਹੈ, ਸੋ ਇਹਨਾਂ ਦਿਨਾਂ ਦੇ ਵਿੱਚ 1990-91 ਦੇ ਦੌਰ ਦੀਆਂ ਗੱਲਾਂ ਨੇ। 1991 ਦੇ ਵਿੱਚ ਮੈਂ ਲੁਧਿਆਣੇ ਜ਼ਿਲ੍ਹੇ ਦੇ ਕਮਾਲਪੁਰੇ ਪਿੰਡ 'ਚ ਠਹਿਰਿਆ ਹੋਇਆ ਸੀ ਜਦੋਂ ਉੱਥੇ 5 ਜੁਝਾਰੂ ਸਿੰਘ ਜਿਹੜੇ ਸੀ ਇਕੱਠੇ ਹਾਂਸ ਕਲਾਂ ਪਿੰਡ ਦੇ ਵਿੱਚ ਸ਼ਹੀਦੀ ਪਾਈ ਸੀ ਤੇ ਉੱਥੇ ਬਹੁਤ ਵੱਡਾ ਜਿਹੜਾ ਉਹ ਮੁਕਾਬਲਾ ਹੋਇਆ ਸੀ। ਉਹਨਾਂ ਦਿਨਾਂ ਦੇ ਵਿੱਚ ਸਿੱਖ ਸੰਘਰਸ਼ ਦੇ ਹੱਕ ਵਿੱਚ ਲੋਕਾਂ ਦੀ ਰਾਏ ਇੰਨੀ ਜ਼ਿਆਦਾ ਬੁਲੰਦ ਸੀ ਵੀ ਉੱਥੇ ਉਹਨਾਂ ਲੜ ਰਹੇ ਲੋਕਾਂ ਦੇ ਲਈ ਲੋਕ ਜਿਹੜੇ ਸੀ ਉਸ ਵਰਦੀ ਹੋਈ ਗੋਲੀ ਦੇ ਵਿੱਚ ਆਪਣੇ ਆਪ ਨੂੰ ਕੁਰਬਾਨ ਕਰਨ ਨੂੰ ਤਿਆਰ ਦਿਖਦੇ ਸੀਗੇ। ਅਖੀਰ ਜਦੋਂ ਉਹ ਸਾਰੇ ਸਿੰਘ ਸਾਰਾ ਦਿਨ ਮੁਕਾਬਲਾ ਚੱਲਿਆ, ਬੜੀ ਵੱਡੀ ਗੱਲ ਸੀ ਉਹਨਾਂ ਦਿਨਾਂ ਦੇ ਵਿੱਚ ਹਾਂਸ ਕਲਾਂ ਪਿੰਡ ਦੇ ਵਿੱਚ, ਤੇ ਉਹ ਜਦੋਂ ਸਾਰੇ ਉਹਨਾਂ ਨੇ ਸ਼ਹੀਦ ਹੋ ਗਏ ਤਾਂ ਸਾਰੇ ਉਹਨਾਂ ਪਿੰਡਾਂ ਦੇ ਵਿੱਚ ਮੋਟਰਸਾਈਕਲ ਦੇ ਉੱਤੇ ਸਕੂਟਰਾਂ ਦੇ ਉੱਤੇ ਨੌਜਵਾਨਾਂ ਨੇ ਥਾਂ ਥਾਂ ਤੇ ਜਾ ਕੇ ਅਨਾਉਂਸਮੈਂਟਾਂ ਕੀਤੀਆਂ। ਅਸੀਂ ਖੁਦ ਉਸ ਗੱਲ 'ਚ ਸ਼ਾਮਿਲ ਹੋਏ ਕਿ ਸਾਰੇ ਆਪਣੇ ਜਿਹੜੇ ਲੋਕ ਆ ਭਾਈ ਟਰੈਕਟਰ ਟਰਾਲੀਆਂ ਲੈ ਕੇ SSP ਦਫ਼ਤਰ ਜਗਰਾਓਂ ਪਹੁੰਚੋ, ਤੋਂ ਉੱਥੇ ਘਰਾਓ ਕੀਤਾ ਤੇ ਉਹਨਾਂ ਸ਼ਹੀਦ ਸਿੰਘਾਂ ਦੀਆਂ ਜਿਹੜੀਆਂ ਡੈਡ ਬੋਡੀ ਸੀਗੀਆਂ ਉਹ ਲਈਆਂ। ਇਹ ਆਪਣੇ ਆਪ ਦੇ ਵਿੱਚ ਇੱਕ ਬੜੀ ਵੱਡੀ ਗੱਲ ਸੀ ਕਿਉਂਕਿ ਪਹਿਲੀ ਵਾਰ ਸਿੰਘਾਂ ਦੀਆਂ ਦੇਹਾਂ ਜਿਹੜੀਆਂ ਸੀ ਉਹ ਜੜਾਰੂਆਂ ਦੀਆਂ ਲਈਆਂ ਸੀ, ਤੇ ਉਸ ਸਾਰੇ ਮਾਹੌਲ ਦੇ ਵਿੱਚ ਭਾਈ ਗੁਰਦੇਵ ਸਿੰਘ ਕੌਂਕੇ ਦਾ ਜਾਂ ਉਸ ਇਲਾਕੇ ਦੇ ਹੋਰ ਸਿੰਘਾਂ ਦਾ ਖਾਸ ਤੌਰ ਤੇ ਹਾਂਸ ਕਲਾਂ ਦੇ ਵਿੱਚ ਸ਼ਹੀਦ ਹੋਣ ਵਾਲੇ ਸਿੰਘਾਂ ਦੇ ਵਿੱਚੋਂ ਭਾਈ ਦਰਸ਼ਪ੍ਰੀਤ ਸਿੰਘ ਰੂਮੀ ਉਹਦਾ ਬੜਾ ਵੱਡਾ ਯੋਗਦਾਨ ਸੀ, ਉਹਨਾਂ ਦੇ ਕਿਰਦਾਰ ਦੀ ਗੱਲ ਸੀ। ਉਹਨਾਂ ਨੇ ਇਸ ਇਲਾਕੇ ਦੇ ਵਿੱਚ ਕਦੇ ਵੀ ਕੋਈ ਉਹ ਨਜਾਇਜ਼ ਹਰਕਤ ਜਾਂ ਗੱਲ ਨਹੀਂ ਸੀ ਕੀਤੀ। ਸੋ ਮੋਗੇ ਤੋਂ ਲੈ ਕੇ ਮੰਡੀ ਅਹਿਮਦਗੜ੍ਹ ਤੱਕ ਇਧਰੋਂ ਹੰਬੜਾ ਰੈਕੋਟ ਦੇ ਵਿਚਾਲੇ ਸਾਰੇ ਇਲਾਕੇ ਦੇ ਵਿੱਚ ਜਿਸ ਤਰੀਕੇ ਨਾਲ ਇਹਨਾਂ ਸਿੰਘਾਂ ਨੇ ਨਾਂ ਕਮਾਇਆ ਇੱਜ਼ਤ ਬਣਾਈ ਉਹਦੀ ਇੱਕ ਵੱਖਰੀ ਹੋਈ ਕਹਾਣੀ ਹੈ। 5 ਸਿੰਘਾਂ ਦਾ ਇਹ ਮੁਕਾਬਲਾ ਕਰਕੇ ਇਸ ਤਰੀਕੇ ਨਾਲ ਜੂਝਦਿਆਂ ਹੋਇਆ ਸ਼ਹੀਦ ਹੋਣਾ, ਇਹਦੇ ਵਿੱਚ ਜਦੋਂ ਭਾਈ ਦਰਸ਼ਪ੍ਰੀਤ ਸਿੰਘ ਰੋਣੀ ਦਾ ਚਰਚਾ ਹੋਇਆ ਤਾਂ ਪੁਲਿਸ ਪ੍ਰਸ਼ਾਸਨ ਜਿਹੜਾ ਹਕੂਮਤ ਜਿਹੜੀ ਹੈ ਉਹ ਬੜੀ ਹੈਰਾਨ ਸੀ ਕਿ ਇਸ ਨੌਜਵਾਨ ਨੇ ਇੰਨੀ ਵੱਡੀ ਇੱਜ਼ਤ ਲੋਕਾਂ ਦੇ ਦਿਲ ਦਿਮਾਗ 'ਚ ਬਣਾਈ ਹੋਈ ਸੀ ਜਿਹੜੀ ਕਿ ਸਾਤੋਂ ਨਹੀਂ। ਸੋ ਸਾਨੂੰ ਇਸ ਗੱਲ ਦੀ ਅਹਿਮੀਅਤ ਸਮਝਣੀ ਪਊਗੀ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਥਾਂ ਕਿਵੇਂ ਬਣਾਉਣੀ। ਸਾਡੇ ਇੱਥੇ ਬਹੁਤ ਸਾਰੇ ਐਕਟਿਵਿਸਟ ਜਿਹੜੇ ਇਸ ਵੇਲੇ ਸਿੱਖ ਨੌਜਵਾਨ ਨੇ ਉਹਨਾਂ ਨੂੰ ਸਾਡੇ ਬਾਹਰ ਬੈਠੇ ਭੈਣ ਭਰਾ ਮਾਇਕ ਤੌਰ ਦੇ ਉੱਤੇ ਦਸਵੰਧ ਭੇਜਦੇ ਆ ਤੇ ਉਹ ਜੋ ਕਾਰਵਾਈਆਂ ਕਰਦੇ ਆ ਕਈ ਵਾਰ ਇਹੋ ਜਿਹੀਆਂ ਵੀ ਕਰ ਬੈਠਦੇ ਆ ਜਿਨ੍ਹਾਂ ਦੇ ਨਾਲ ਲੋਕਾਂ ਦੇ ਦਿਲਾਂ ਦੇ ਵਿੱਚ ਥਾਂ ਬਣਨ ਦੀ ਥਾਂ ਸਾਡੇ ਉਲਟ ਮਾਹੌਲ ਜਿਹੜਾ ਹੈਗਾ ਤਿਆਰ ਹੋ ਜਾਂਦਾ। ਸੋ ਭਾਈ ਚਰਨੀ ਸਿੰਘ ਚੰਨੀ ਤਲਵੰਡੀ, ਭਾਈ ਦਰਸ਼ਪ੍ਰੀਤ ਸਿੰਘ ਰੋਣੀ ਜਾਂ ਹੋਰ ਜੁਝਾਰੂ ਸਿੰਘਾਂ ਦੀਆਂ ਜਿਨ੍ਹਾਂ ਦੇ ਨਾਲ ਸਾਡਾ ਕਿਸੇ ਨਾ ਕਿਸੇ ਤਰੀਕੇ ਨਾਲ ਵਾਹ ਵਾਸਤਾ ਰਿਹਾ, ਉਹਨਾਂ ਸਾਰਿਆਂ ਦੇ ਬਾਰੇ ਜੋ ਅਸੀਂ ਉਹਨਾਂ ਤੋਂ ਸਮਝਿਆ ਜਾਂ ਸਿੱਖਿਆ ਉਹ ਆਪਦੇ ਭੈਣ ਭਰਾਵਾਂ ਨੂੰ ਅਸੀਂ ਜ਼ਰੂਰ ਦੱਸਣਾ ਚਾਹੁੰਦੇ ਹਾਂ ਕਿ ਭਾਈ ਜਿਹੜਾ ਅੱਜ ਦਾ ਮਾਹੌਲ ਆ ਇਹਦੇ ਵਿੱਚ ਸਾਨੂੰ ਉਹ ਨੀਤੀਆਂ ਦੀ ਲੋੜ ਆ ਜਿਹਦੇ ਨਾਲ ਸਾਡਾ ਨੁਕਸਾਨ ਘੱਟ ਹੋਵੇ, ਸਾਨੂੰ ਪ੍ਰਾਪਤੀ ਜ਼ਿਆਦਾ ਹੋਵੇ। ਸਾਡੇ ਇੱਥੇ ਸਾਨੂੰ ਵਾਕਈ ਇਹੋ ਜਿਹੀ ਨੀਤੀ ਦੀ ਲੋੜ ਹੈ ਕਿ ਮਹਾਰਾਸ਼ਟਰ ਵਾਂਗ ਸੂਬੇ ਦੇ ਵਿੱਚ ਸਰਕਾਰੀ ਤੇ ਗੈਰ ਸਰਕਾਰੀ ਖੇਤਰ ਦੇ ਵਿੱਚ 70% ਰੋਜ਼ਗਾਰ ਪੰਜਾਬੀ ਮਜ਼ਦੂਰਾਂ ਲਈ ਸਰਕਾਰ ਵੱਲੋਂ ਰਾਖਵਾਂ ਕੀਤਾ ਜਾਵੇ। ਸੋ ਇੱਥੇ ਦੇ ਜਿਹੜੇ ਸਿਆਸੀ ਆਗੂ ਨੇ
ਉਹਨਾਂ ਤੋਂ ਸਿਆਸੀ ਦਲਾਂ ਤੋਂ ਆਪਾਂ ਇਹ ਏਜੰਡਾ ਕਿਵੇਂ ਲਾਗੂ ਕਰਾਉਣਾ, ਇਹ ਸਾਡੀ ਚੁਸਤੀ, ਇਹ ਸਾਡੀ ਮੈਚਿਓਰਿਟੀ, ਇਹ ਸਾਡੀ ਸਿਆਣਪ ਦੇ ਉੱਤੇ ਨਿਰਭਰ ਕਰਨਾ। ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ, ਰਾਜਸਥਾਨ, ਉੱਤਰਾਂਚਲ ਤੇ ਹੋਰ ਕਈ ਸੂਬਿਆਂ ਦੇ ਵਿੱਚ ਕਾਨੂੰਨ ਬਣੇ ਨੇ, ਕੋਈ ਆਊਟਸਾਈਡਰ ਉੱਥੇ ਆ ਕੇ ਜ਼ਮੀਨ ਜਾਇਦਾਦ ਨਹੀਂ ਖਰੀਦ ਸਕਦਾ। ਸੋ ਪੰਜਾਬ ਦੇ ਵਿੱਚ ਵੀ ਇਹ ਚੀਜ਼ ਲਾਗੂ ਕਰਨੀ ਪਊਗੀ, ਕਿਉਂਕਿ ਨਹੀਂ ਤਾਂ ਇੱਥੇ ਬਹੁਤ ਖਰਾਬਾ ਹੋਊਗਾ। ਜਿਹੜਾ ਜ਼ਮੀਨ ਖਰੀਦਣ ਵਾਲਾ ਕੰਮ ਆ, ਇਹ ਤਾਂ ਬਹੁਤ ਵੱਡੀ ਗੱਲ ਕਰਤੀ। ਇੱਥੇ ਲੁਧਿਆਣੇ ਦੇ ਵਿੱਚ ਕੱਲ ਇੱਕ ਬਹੁਤ ਵੱਡਾ ਜਿਹੜਾ ਝਮੇਲਾ ਪਿਆ, ਉੱਥੇ ਚੈਨਲਾਂ ਵਾਲੇ ਵੀ ਹੈਰਾਨ ਪਰੇਸ਼ਾਨ ਹੋ ਗਏ, ਕਿਉਂਕਿ ਇੱਕ ਯੂਪੀ ਬਿਹਾਰ ਦੇ ਆਏ ਬੰਦੇ ਨੇ ਐਲਾਨ ਕਰਤਾ ਵੀ ਆਹ ਪਿੰਡ ਦੇ ਪੰਚਾਇਤ ਦੀ ਜ਼ਮੀਨ ਆ, ਧਰਮਸ਼ਾਲਾ ਦੀ ਜ਼ਮੀਨ ਆ, ਮੈਂ ਇੱਥੇ ਕਬਜ਼ਾ ਕੀਤਾ, ਜਿਹਦੇ 'ਚ ਜ਼ਰੂਰਤ ਵਾ ਸਾਰੇ ਪੰਜਾਬ 'ਚੋਂ ਆ ਕੇ ਛੁਡਾ ਕੇ ਦਿਖਾ ਦਿਓ। ਬੇਸ਼ੱਕ ਉੱਥੇ ਬਾਅਦ 'ਚ ਬਿਜਲੀ ਮਹਿਕਮਾ, ਪੁਲਿਸ ਮਹਿਕਮਾ, ਚੈਨਲਾਂ ਵਾਲੇ, ਇਹ ਕਿਉਂਕਿ ਵੱਖਰੀ ਜੀ ਤਰ੍ਹਾਂ ਦੀ ਕਹਾਣੀ ਸੀ, ਸਾਰੀ ਅਣਖ ਗੈਰਤ ਨੂੰ ਦਾਅ ਤੇ ਲਾ ਦਿੱਤਾ ਗਿਆ ਸੀ, ਚਲੇ ਗਏ ਉਹਨੂੰ ਬੰਦੇ ਨੂੰ, ਬਾਅਦ ਵਿੱਚ ਮਨਾ ਵੀ ਲਿਆ ਗਿਆ ਹੋਣਾ। ਪਰ ਇੱਥੇ ਤਾਂ ਕਿਰਾਏ ਤੇ ਬੈਠੇ ਬੰਦੇ ਪੂਰੇ ਪੰਜਾਬ ਨੂੰ ਵਿਰਤਾ ਪਾਉਣ ਜੋਗੇ ਆ, ਤੇ ਇੱਥੇ ਆਹ ਜਿਹੜਾ ਕੁਝ ਚੱਲ ਰਿਹਾ, ਇਹ ਕਿੰਨੇ ਇਹਦੇ ਭਿਆਨਕ ਤੇ ਖਤਰਨਾਕ ਸਿੱਟੇ ਨਿਕਲਣਗੇ, ਇਸ ਲਈ ਪਾਬੰਦੀ ਲਾਉਣੀ ਪਊਗੀ। ਇਵੇਂ ਹੀ ਪੰਜਾਬ ਵਿੱਚ ਆਏ ਹੋਏ ਸਾਰੇ ਪ੍ਰਵਾਸੀ ਮਜ਼ਦੂਰਾਂ ਦਾ ਰਜਿਸਟ੍ਰੇਸ਼ਨ ਰਾਹੀਂ ਰਿਕਾਰਡ ਰੱਖਿਆ ਜਾਵੇ ਤੇ ਉਹਨਾਂ ਦੀਆਂ ਸਰਗਰਮੀਆਂ ਤੇ ਨਜ਼ਰ ਰੱਖੀ ਜਾਵੇ, ਕਿਉਂਕਿ ਕੋਈ ਵੀ ਭੈੜੀ ਵਾਰਦਾਤ ਕਰਨ ਤੋਂ ਬਾਅਦ ਇਹ ਚਾਹੇ ਉੱਥੇ ਚਾਰ ਪਿੰਡ ਛੱਡ ਕੇ ਭਰਾ ਲੈ ਜਾਂ, ਉੱਥੇ ਪਤਾ ਹੀ ਨਹੀਂ ਲੱਗਣਾ ਹੈਗਾ ਕੌਣ ਇੱਥੇ ਹੈ। ਜਿਹੜੇ ਸਾਡੇ ਬੰਦੇ ਬਾਹਰਲੇ ਮੁਲਕਾਂ 'ਚ ਗਏ, ਉਹਨਾਂ ਦਾ ਸਾਰਾ ਰਿਕਾਰਡ, ਸਾਰਾ ਡਾਟਾ, ਸਾਰੀ ਉਹਨਾਂ ਬਾਰੇ ਜਾਣਕਾਰੀ ਉੱਥੋਂ ਦੀਆਂ ਸਰਕਾਰਾਂ ਨੂੰ ਹੈ। ਜੇਕਰ ਅਸੀਂ ਉੱਥੇ ਕੋਈ ਗੜਬੜ ਕਰੀਏ, ਅਗਲੇ ਸਕੈਲਟ 'ਚ ਸਾਡਾ ਕੰਨ ਪੱਟ ਕੇ ਜਹਾਜ਼ 'ਚ ਬਿਠਾ ਦਿਆਂਗੇ ਵੀ ਚਲੋ ਭਾਈ ਵਾਪਸ, ਇੱਥੇ ਸਾਡੀ ਕੋਈ ਸੁਣਵਾਈ ਨਹੀਂ, ਇੱਥੇ ਸਾਡੇ ਨਾਲ ਧੱਕਾ ਹੋ ਰਿਹਾ। ਇਸੇ ਤਰੀਕੇ ਨਾਲ ਸਾਰੇ ਪੰਜਾਬ ਦੇ ਵਿੱਚ ਗੈਰ ਕਾਨੂੰਨੀ ਤੌਰ ਤੇ ਝੁੱਗੀਆਂ ਬਣੀਆਂ ਨੇ, ਝੌਂਪੜੀਆਂ ਬਣੀਆਂ ਨੇ, ਤੇ ਉੱਥੇ ਰਾਸ਼ਨ ਕਾਰਡ ਤੇ ਹੋਰ ਸਾਰੀਆਂ ਸਹੂਲਤਾਂ ਜਿਹੜੀਆਂ ਨੇ ਉਹ ਦੇ ਕੇ ਜਿਹੜੇ ਸਾਡੇ ਸਿਆਸੀ ਭਲਵਾਨ ਨੇ ਉਹ ਪੰਜਾਬ ਦੇ ਲੋਕਾਂ ਦੀ ਰੋਜੀ ਰੋਟੀ ਵੀ ਮਾਰ ਰਹੇ ਨੇ, ਪੰਜਾਬ ਦੀ ਖੂਬਸੂਰਤੀ ਵੀ ਖਤਮ ਕਰ ਰਹੇ ਨੇ, ਪੰਜਾਬ ਦੇ ਲੋਕਾਂ ਨੂੰ ਜਲੀਲ ਵੀ ਕਰ ਰਹੇ ਨੇ। ਇੱਥੇ ਇਹ ਚੇਤੇ ਰੱਖਣ ਦੀ ਲੋੜ ਆ ਕਿ ਹਿੰਦੂ ਸ਼ੈਵ ਸ਼ੈਲਾ ਵਾਲੇ ਬੰਬੇ ਦੇ ਵਿੱਚ ਇਹਨਾਂ ਪ੍ਰਵਾਸੀ ਮਜ਼ਦੂਰਾਂ ਦੇ ਰੱਜ ਕੇ ਛਤਰ ਫੇਰਦੇ ਆ ਤੇ ਸਾਰਾ ਭਾਰਤੀ ਮੀਡੀਆ ਚੁੱਪ ਕਰਕੇ ਚੂਮ ਹੋ ਜਾਂਦਾ। ਬਾਲ ਠਾਕਰੇ ਵਾਲੀ ਜਿਹੜੀ ਹਿੰਦੂ ਸ਼ੈਵ ਸ਼ੈਲਾ, ਉਹਦਾ ਕੰਮ ਹੀ ਇਹੀ ਸੀ ਵੀ ਅਸੀਂ ਆਪਦੇ ਮਹਾਰਾਸ਼ਟਰ ਦੀ ਬੋਲੀ, ਧਰਮ ਤੇ ਸੱਭਿਆਚਾਰ ਨੂੰ ਇਹਨਾਂ ਤੋਂ ਸਿਕਿਓਰ ਕਰਨਾ, ਇਹ ਜਿਹੜੇ ਯੂਪੀ ਬਿਹਾਰ ਦੇ ਲੋਕ ਨੇ ਇਹ ਸਾਡੇ ਲਈ ਬਿਵਤਾ ਨੇ, ਤੇ ਇੱਥੇ ਸਾਡੇ ਪੰਜਾਬ ਦੇ ਵਿੱਚ ਕੋਈ ਬੋਲੀ, ਧਰਮ ਤੇ ਸੱਭਿਆਚਾਰ ਦੀ ਰਾਖੀ ਲਈ ਕੋਈ ਸਾਹਮਣੇ ਨਹੀਂ ਆਉਂਦਾ। ਆਹ ਉਤਰਾਂਚਲ ਦੇ ਸੂਬੇਦਾਰ ਨੇ, ਉੱਥੋਂ ਦੇ ਸੂਬੇ ਦੇ ਮੁੱਖ ਮੰਤਰੀ ਨੇ ਐਲਾਨ ਕਰਤਾ ਕਿ ਜਿਹੜੇ ਪੰਜਾਬ ਦੇ ਲੋਕ ਜਾਂ ਕੋਈ ਹੋਰ ਇੱਥੇ ਸਾਨੂੰ ਸਮਝ ਲੱਗੂ ਕਿ ਸਾਡੇ ਹਿੱਤਾਂ ਦੇ ਅਨੁਸਾਰ ਨਹੀਂ, ਅਸੀਂ ਭਜਾਵਾਂਗੇ। ਪਰ ਪੰਜਾਬ ਦਾ ਕਦੇ ਕੋਈ ਲੀਡਰ ਇਹ ਹਿੰਮਤ ਨਹੀਂ ਕਰਦਾ, ਕਿਉਂਕਿ ਸਾਰੇ ਭਾਰਤ ਦਾ ਗੋਦੀ ਮੋਦੀ ਮੀਡੀਆ ਉਹਦੇ ਖਿਲਾਫ ਖੜਾ ਹੋ ਜਾਂਦਾ। ਸਭ ਤੋਂ ਭੈੜੀ ਗੱਲ ਇਹ ਆ ਕਿ ਇੰਡੀਅਨ ਸਟੇਟ ਦੇ ਇਹਨਾਂ ਜ਼ੁਲਮਾਂ ਦੇ ਸਤਾਏ ਲੋਕਾਂ ਨੂੰ, ਚਾਹੇ ਉਹ ਜਿਹੜਾ ਪਰਿਵਾਰ ਆ ਜਿਹਨਾਂ ਦੀ ਭੋਰਾ ਪਰ ਮਾਸੂਮ ਬੱਚੀ ਨਾਲ ਇੰਨਾ ਘਿਣਾਉਣਾ ਹੋਇਆ, ਜੇ ਉਹਨੂੰ ਕਹੀਏ ਵੀ ਭਾਈ ਇੱਥੇ ਤਾਂ ਇਹ ਸਿਸਟਮ ਦੇ ਵਿੱਚ ਤਾਂ ਤੈਨੂੰ ਕੋਈ ਇਨਸਾਫ਼ ਨਹੀਂ ਮਿਲਣਾ, ਤੇ ਜੇ ਖਾਲਿਸਤਾਨ ਬਣ ਜਾਵੇ ਤਾਂ ਮਿੰਟੋ ਮਿੰਟੀ ਤੈਨੂੰ ਇਨਸਾਫ਼ ਮਿਲਿਆ ਕਰੇ, ਇਹੋ ਜਿਹੀਆਂ ਗੱਲਾਂ 'ਚ ਜੇ ਕੋਈ ਹੋ ਜਾਵੇ ਜਾਂ ਕੋਈ ਇਹੋ ਜਿਹੀ ਗੱਲ ਹੋਵੇ ਹੀ ਨਾ, ਤਾਂ ਵੀ ਆਪਾਂ ਖਾਲਿਸਤਾਨ ਦੇ ਹੱਕ 'ਚ ਆ ਕੇ ਖਿਲਾਫ਼, ਉਹ ਬੰਦਾ ਦੇਖ ਲਿਓ ਕਿ ਕਹੂਗਾ ਜੀ ਨਹੀਂ ਖਾਲਿਸਤਾਨ ਤਾਂ ਨਹੀਂ ਬਣਨਾ ਚਾਹੀਦਾ। ਆ ਜਿਹੜੇ ਬੰਦੇ ਦੇ ਥੱਪੜ ਪਏ ਆ ਪਰ ਨਾ ਲੱਥੇ ਆ, ਉਹਨੂੰ ਪੁੱਛ ਲਓ ਵੀ ਖਾਲਿਸਤਾਨ ਬਾਰੇ ਕੀ ਵਿਚਾਰ ਆ। ਨਾਲੇ ਭਈਆਂ ਨੇ ਦਿਨ ਬੀਵੀ ਸਦਾ ਲਈ ਵੀਡੀਓ ਬਣ ਗਈ, ਉਹਦੇ ਪੜਪੋਤੇ, ਮਾਮੇ, ਮਾਸੜ, ਨਾਨੇ, ਚਾਚੇ, ਕਿੱਡੀ ਰਿਸ਼ਤੇਦਾਰੀ ਆ, ਕੋਈ ਹੋਰ ਹੋਊਗਾ ਜਿਹੜਾ ਉਹਨੂੰ ਜ਼ਿੰਦਗੀ 'ਚ ਮਿਲਿਆ ਹੋਊ, ਸਭ ਨੇ ਉਹਦੀ ਭਈਆਂ ਤੋਂ ਹੁੰਦੀ ਦੁਰਗਤੀ ਦੇਖੀ ਆ, ਪਰ ਉਹ ਇਹੀ ਕਹੂਗਾ ਨਹੀਂ ਜੀ ਖਾਲਿਸਤਾਨ ਤਾਂ ਨਹੀਂ ਚਾਹੀਦਾ। ਇਵੇਂ ਹੀ ਆ ਜਿਹੜੀ ਮਾਈ ਆ ਜਾਂ ਹੋਰ ਲੋਕ ਨੇ ਬਿਰਧ ਜਿਨ੍ਹਾਂ ਨੂੰ ਉੱਥੇ ਪੁਲਿਸੀਆਂ ਨੇ ਛਤਰ ਫੇਰਿਆ, ਕੁੱਟਿਆ, ਜਲੀਲ ਕੀਤਾ, ਸਾਨੂੰ ਬੜਾ ਦੁੱਖ ਆ, ਪਰ ਜੇ ਉਹਨੂੰ ਪੁੱਛੋ ਤਾਂ ਉਹ ਕਹਿਣਗੇ ਜੀ ਨਹੀਂ ਖਾਲਿਸਤਾਨ ਨਹੀਂ ਚਾਹੀਦਾ। ਸੋ ਇਹ ਜਿਹੜਾ ਸਾਰਾ ਕੁਛ ਵਾਪਰ ਰਿਹਾ ਇਹ ਬਹੁਤ ਹੀ ਜ਼ਿਆਦਾ ਅਰਥ ਰੱਖਦਾ, ਬਹੁਤ ਹੀ ਜ਼ਿਆਦਾ ਗੰਭੀਰ ਆ। ਪ੍ਰਵਾਸੀ ਮਜ਼ਦੂਰਾਂ ਕਰਕੇ ਪੰਜਾਬ ਦੀ ਬੋਲੀ, ਧਰਮ ਅਤੇ ਸੱਭਿਆਚਾਰ ਨੂੰ ਜਿਹੜਾ ਖਤਰਾ, ਇਹਦੀ ਚਰਚਾ ਕਰਨ ਸਾਰੀ ਪੰਜਾਬ ਤੇ ਦੁਸ਼ਮਣ ਆ, ਸਿੱਖੀ ਦੇ ਦੁਸ਼ਮਣ ਆ, ਉਹ ਚਾਰੇ ਖੁਰ ਚੱਕ ਕੇ ਦੁਆਲੇ ਹੋ ਜਾਂਦੇ ਆ ਕਿ ਤੁਸੀਂ ਤਾਂ ਜੀ ਆਹ ਆਇਓ, ਤੁਸੀਂ ਵੋ ਆਇਆ, ਤੁਸੀਂ ਜੇ ਆ, ਹੱਦ ਹੋਈ ਪਈ ਆ। ਸਿੱਖ ਹੁਣ ਇਸੇ ਗੱਲੋਂ ਹੀ ਇਵੇਂ ਡਰਾਈ ਰੱਖੋਗੇ ਵੀ ਭਾਈ ਤੁਸੀਂ ਆਪਦੇ ਹਿੱਤਾਂ ਦੀ ਗੱਲ ਨਹੀਂ ਕਰ ਸਕਦੇ। ਸਾਰੀ ਦੁਨੀਆ ਦੇ ਵਿੱਚ ਹਰ ਇੱਕ ਬੰਦੇ ਨੂੰ ਆਪਦੇ ਹੱਕਾਂ ਤੇ ਹਿੱਤਾਂ ਦੀ ਰਾਖੀ ਕਰਨ ਦੇ ਅਧਿਕਾਰ ਦਿੱਤੇ ਗਏ ਨੇ।
ਜੇ ਕੋਈ ਡੰਗਰ ਜਾਨਵਰ ਜੰਗਲ ਦੇ ਵਿੱਚ ਵੀ ਕਾਨੂੰਨ ਆ ਵੀ ਉਹ ਆਪਦੀ ਰਾਖੀ ਲਈ ਭੱਜ ਦੌੜ ਕਰ ਸਕਦਾ। ਸਰਦਾਰ ਕਪੂਰ ਸਿੰਘ ਕਹਿੰਦੇ ਹੁੰਦੇ ਸੀ ਵੀ ਜਿਹੜੇ ਆ ਜਿਹੜੇ ਸੂਰ ਨੇ ਜਾਂ ਭੇਡਾਂ ਬੱਕਰੀਆਂ ਨੇ, ਇਹਨਾਂ ਨੂੰ ਜਦੋਂ ਗੱਡੀ 'ਚ ਲੱਦ ਕੇ ਬੁੱਚੜਖਾਨੇ ਵੱਲ ਲੈ ਕੇ ਜਾਂਦੇ ਆ, ਕੂਲੇ ਜਦੋਂ ਨੇੜੇ ਚਲੇ ਜਾਂਦੇ ਆ, ਉਹਨਾਂ ਨੂੰ ਸਮਝ ਲੱਗ ਜਾਂਦੀ ਹੈ ਕਿ ਸਾਨੂੰ ਵੱਢਣਗੇ, ਸਾਨੂੰ ਮਾਰਨਗੇ। ਉਹ ਬਚਣ ਦਾ ਹੀਲਾ ਕਰਦੇ ਆ, ਭੱਜ ਦੌੜ ਕਰਦੇ ਆ। ਅਸੀਂ ਭਾਈ ਮਨੁੱਖ ਹਾਂ, ਅਸੀਂ ਸਿੱਖ ਹਾਂ, ਜਦੋਂ ਸਾਨੂੰ ਸਾਫ਼ ਦਿਖ ਰਿਹਾ ਕਿ ਸਾਡੇ ਹਿੱਤਾਂ ਲਈ, ਸਾਡੇ ਹੱਕਾਂ ਲਈ ਇਹ ਬੰਦੇ ਖਤਰਨਾਕ ਨੇ, ਸਾਡੇ ਪੰਜਾਬ ਨੂੰ, ਪੰਜਾਬ ਦੇ ਧਰਮ ਨੂੰ, ਪੰਜਾਬ ਦੀ ਬੋਲੀ ਨੂੰ, ਪੰਜਾਬ ਦੇ ਸੱਭਿਆਚਾਰ ਨੂੰ ਬਹੁਤ ਭਾਰੀ ਖਤਰਾ ਇਹਨਾਂ ਤੋਂ, ਅਸੀਂ ਆਪਦੇ ਹੱਕ ਦੀ ਗੱਲ ਕਿਉਂ ਨਹੀਂ ਕਰ ਸਕਦੇ? ਸਾਡੇ ਨਾਲ ਟੇਬਲ ਤਾਂ ਕਰੋ, ਸਾਡੇ ਨਾਲ ਬੈਠੋ, ਸਾਤੋਂ ਸਮਝੋ। ਮੈਨੂੰ ਇਹ ਗੱਲ ਦੱਸਣ 'ਚ ਕੋਈ ਝਿਜਕ ਨਹੀਂ ਕਿ ਜਦੋਂ ਸ਼ਿੰਗਾਰ ਸਿਨੇਮਾ ਬੰਬ ਕਾਂਡ ਹੋਇਆ, ਉਦੋਂ ਉੱਥੇ SP ਸੀ ਇੱਕ ਜੈਸਵਾਲ, ਉਹ ਗੈਰ ਪੰਜਾਬੀ ਸੀ, ਯੂਪੀ ਬਿਹਾਰ ਦਾ ਸੀ। ਉਸ ਸ਼ਖਸ ਨੇ ਮੈਨੂੰ ਬਹੁਤ ਦਲੀਲ ਕਰਵਾਇਆ, ਔਰ ਇੱਥੋਂ ਦੇ ਪੁਲਿਸ ਅਫਸਰਾਂ ਨੇ ਪੱਗਾਂ ਦਾੜਿਆਂ ਵਾਲਿਆਂ ਨੇ ਕੀਤਾ, ਤੇ ਉਹਨਾਂ ਦਾ ਉਹਦੇ ਦਿਮਾਗ 'ਚ ਇਹੀ ਗੱਲ ਸੀਗੀ। ਮੈਨੂੰ ਉਹ ਬਾਰ ਬਾਰ ਇਹ ਗੱਲ ਪੁੱਛਦਾ ਸੀ ਬਈ ਤੁਸੀਂ ਇੱਥੇ ਪਹਿਲਾਂ ਲੁਧਿਆਣੇ ਦੇ ਵਿੱਚ ਭਈਆਂ ਦੇ ਖਿਲਾਫ, ਯੂਪੀ ਬਿਹਾਰ ਤੋਂ ਆਏ ਲੋਕਾਂ ਦੇ ਖਿਲਾਫ ਸੈਮੀਨਾਰ ਮਾਰਚ ਕੱਢੇ ਆ, ਤੁਸੀਂ ਇੱਥੇ ਸਟicker ਲਾਉਂਦੇ ਸੀ ਪੰਜਾਬ ਪੰਜਾਬੀਆਂ ਦਾ, ਵੀ ਤੁਸੀਂ ਉਹੀ ਹੁਣ ਬੰਬ ਚਲਾ ਕੇ ਉੱਥੇ ਬੰਦੇ ਮਾਰਤੇ। ਤੇ ਮੈਂ ਉਹਨੂੰ ਇਹੀ ਕਹਿੰਦਾ ਸੀ ਵੀ ਸ਼ਿੰਗਾਰ ਸਿਨੇਮੇ 'ਚ ਜਿਹੜੇ ਬੰਦੇ ਮਰੇ ਆ, ਉਹ ਈਦ ਵਾਲੇ ਦਿਨ ਮੁਸਲਮਾਨ ਮਰੇ ਆ, ਮੇਰਾ ਉਹਨਾਂ ਈਦ ਮਨਾਉਂਦਿਆਂ ਮੁਸਲਮਾਨਾਂ ਨਾਲ ਕੀ ਰੌਲਾ ਹੋ ਸਕਦਾ? ਸੋ ਮੈਂ ਇਸ ਗੱਲ 'ਚ, ਜਾਂ ਅਸੀਂ ਪੰਜਾਬੀ ਜਾਂ ਸਿੱਖ ਅਸੀਂ ਨਹੀਂ ਹੈਗੇ, ਸਾਨੂੰ ਨਹੀਂ ਪਤਾ ਕਿਹਨੇ ਕੰਮ ਕੀਤਾ, ਪਰ ਅਸੀਂ ਨਹੀਂ ਹੈਗੇ। ਪਰ ਉਹਨੂੰ ਇਹੀ ਸੀਗਾ ਕਿ ਇਹ ਭਈਆਂ ਨੂੰ ਮਾਰਦੇ ਆ, ਭਈਆਂ ਦੇ ਖਿਲਾਫ ਨੇ, ਤੇ ਇਸ ਮਾਹੌਲ ਦੇ ਵਿੱਚ ਜੋ ਕੁਝ ਸਾਡੇ ਨਾਲ ਵਾਪਰਿਆ ਉਹਦੀ ਇੱਕ ਰਿਕਾਰਡ ਬਣ ਗਿਆ ਕਿ ਇਹ ਜੀ ਬੰਦੇ ਸ਼ਿੰਗਾਰ ਸਿਨੇਮਾ ਬੰਬ ਕਾਂਡ ਵਾਲੇ ਆ। ਮੁੜ ਕੇ ਬਾਅਦ ਵਿੱਚ ਇੱਕ ਜਗਰਾਵਾਂ ਦੇ ਵਿੱਚ CIA ਸਟਾਫ ਮੈਨੂੰ ਲੈ ਗਏ, ਕਹਿੰਦੇ ਜੀ ਇੱਥੇ ਹਲਵਾਰੇ ਛਾਉਣੀ ਦੇ ਵਿੱਚ ਇੱਕ ਜਿਹੜੀ ਕੋਲੇ ਉਹਦੇ ਕਾਰ ਫੜੇਗੀ ਅਸਲੇ ਦੀ। ਉਦੋਂ ਜਦੋਂ ਅਫਸਰ ਸਾਰੇ ਬੈਠੇ ਸੀ, ਮੈਂ ਸ਼ਰਿਆਂ ਉੱਥੇ ਆਖਿਆ ਵੀ ਜੇ ਤੁਸੀਂ ਇਸ ਕਰਕੇ ਮੈਨੂੰ ਸੱਦਿਆ, SP ਹਰਿੰਦਰ ਸਿੰਘ ਚਾਹਲ ਨੂੰ, CIA ਸਟਾਫ ਜਗਰਾਵਾਂ ਦੇ ਵਿੱਚ, ਵੀ ਜੇ ਤੁਸੀਂ ਕਹਿੰਦੇ ਹੋ ਕਿ ਤੈਨੂੰ ਅਸੀਂ ਬਿਲਕੁਲ ਨਹੀਂ ਸੀ ਸੱਦਣਾ, ਤੇਰਾ ਸ਼ਿੰਗਾਰ ਸਿਨੇਮਾ ਬੰਬ ਕਾਂਡ ਚਲਾਉਣ ਆਇਆ ਤਾਂ ਤੈਨੂੰ ਅਸੀਂ, ਤੇ ਮੈਂ ਉੱਥੇ ਇਹੀ ਗੱਲ ਕਹੀ ਵੀ ਆ ਬੈਠੇ ਆ SPD ਸੀ ਉੱਥੇ, ਇਹ ਗੁਰਪ੍ਰੀਤ ਸਿੰਘ ਤੂਰ, ਇਹਨਾਂ ਦੀ ਕਿਰਪਾ ਇਹੀ ਮੈਨੂੰ ਕਹਿੰਦੇ ਹੁੰਦੇ ਸੀ ਵੀ ਅਸੀਂ ਤਾਂ ਤੈਨੂੰ ਬਚਾਉਣਾ ਚਾਹੁੰਦੇ ਆ, ਪਰ ਜੈਸਵਾਲ ਸਾਹਿਬ ਨਹੀਂ ਰਹਿ ਗਏ ਜਿਹੜੇ ਹੈਗੇ ਤੈਨੂੰ ਛੱਡਣਾ ਚਾਹੁੰਦੇ। ਸੋ ਮੈਂ ਕਿਹਾ ਵੀ ਇਹ ਤਾਂ ਮੈਂ ਉਦੋਂ ਇਹਨਾਂ ਨੂੰ ਕਹਿੰਦਾ ਹੁੰਦਾ ਸੀਗਾ ਵੀ ਬਿਸ਼ੱਕ ਦੀ ਮੇਰੇ ਤੇ ਤੁਸੀਂ ਝੂਠਾ ਪਰਚਾ ਪਾ ਕੇ ਕੋਈ ਜੇਲ੍ਹ ਭੇਜ ਦਿਓ, ਇੱਥੇ ਮੈਨੂੰ ਨਿਪਟ ਜੁਲਮ ਝੱਲਣਾ ਪੈਂਦਾ ਤੁਹਾਡਾ। ਤਾਂ ਇਹ ਕਹਿੰਦੇ ਸੀ ਵੀ ਨਹੀਂ, ਉਹ ਤਾਂ ਜੈਸਵਾਲ ਤੇਰੇ ਖਿਲਾਫ ਹੋਇਆ ਵੀ ਤੁਸੀਂ ਭਈਆਂ ਦੇ ਖਿਲਾਫ ਹੋ। ਸੋ ਐਵੇਂ ਜਿਹੜਾ ਵੀ ਆਪਦੇ ਆਪ ਨੂੰ ਬੀਬਾ ਬਾਲਕ ਜਾਂ ਬਣਾ ਬਣਾ ਕੇ ਪੇਸ਼ ਕਰੇ, ਉਹਨੂੰ ਉਹਦੀ ਖੁਸ਼ੀ ਮੁਬਾਰਕ, ਪਰ ਹਕੀਕਤ ਇਹ ਆ ਕਿ ਇਸ ਮੁਲਕ ਦਾ ਪੂਰਾ ਸਿਸਟਮ ਉਹਨਾਂ ਲੋਕਾਂ ਨੂੰ ਬੁਰਾ ਮੰਨਦਾ ਜਿਹੜੇ ਪੰਥ ਤੇ ਪੰਜਾਬ ਦੇ ਹੱਕਾਂ ਲਈ ਜਾਂ ਹਿੱਤਾਂ ਲਈ ਕੁਝ ਸੋਚਦੇ ਹੋਣ। ਸਾਡੇ ਖਿਲਾਫ ਤਾਂ ਪਹਿਲਾਂ ਵੀ ਨੇ ਤੇ ਅੱਜ ਵੀ ਨੇ, ਤੇ ਵਿੱਚ ਹੀ ਉਹ ਲੋਕ ਜਿਹੜੇ ਖੁਦ ਨੂੰ ਕਾਮਰੇਡ, ਅਗਾਂਹ ਵਧੂ, ਲਿਬਰਲ ਤੇ ਫਲਾਨਾ ਧਮਕਾਨਾ ਕਹਾਉਂਦੇ ਆ, ਉਹਨਾਂ ਨੂੰ ਉਹਨਾਂ ਦੀ ਸੋਚ ਮੁਬਾਰਕ। ਸਾਨੂੰ ਤਾਂ ਇਹ ਪਤਾ ਕਿ ਪੰਜਾਬ ਦੀ ਧਰਤੀ ਹੈ ਜਿਹੜੀ, ਜਿਹਦੇ ਬਾਰੇ ਕਿਹਾ ਜਾਂਦਾ ਵੀ ਪੰਜਾਬ ਜਿਉਂਦਾ ਗੁਰਾਂ ਦੇ ਨਾਂ ਤੇ, ਜਿਹੜੇ ਵਰਤਾਰੇ ਇਸ ਚੀਜ਼ ਦੇ ਖਿਲਾਫ ਭੁਗਤਦੇ ਆ ਉਹਦਾ ਵਿਰੋਧ ਕਰਨਾ ਚਾਹੀਦਾ। ਸਾਨੂੰ ਪਤਾ ਕਿ ਦੁਸ਼ਮਣ ਨੂੰ ਇਹ ਗੱਲ ਰੜਕਦੀ ਆ ਕਿ ਸ਼ਾਹ ਮੁਹੰਮਦ ਦਾ ਗੱਲ ਤਾਂ ਸੋਈ ਹੋਣੀ, ਜਿਹੜੀ ਕਰੇਗਾ ਖਾਲਸਾ ਪੰਥ ਨਹੀਂ, ਸਾਨੂੰ ਪਤਾ ਇਸ ਗੱਲ ਦਾ, ਤੇ ਅਸੀਂ ਜਾਣਦੇ ਆ ਕਿ ਇਹ ਗੱਲ ਉਹਨਾਂ ਨੂੰ ਰੜਕ ਗਈ ਆ, ਤੇ ਉਹ ਇੱਥੋਂ ਪੰਜਾਬ ਦੇ ਵਿੱਚੋਂ ਪੰਥ ਨੂੰ, ਸਿੱਖਾਂ ਨੂੰ, ਸਿੱਖੀ ਨੂੰ ਡਿਲੀਟ ਕਰ ਦੇਣਾ ਚਾਹੁੰਦੇ ਆ। ਉਹਨਾਂ ਦਾ ਬਸ ਚੱਲੇ ਤਾਂ ਜਿਵੇਂ ਕੰਪਿਊਟਰ ਦੇ ਵਿੱਚ ਇੱਕ ਡਿਲੀਟ ਵਾਲੀ ਆਪਸ਼ਨ ਆ, ਉਵੇਂ ਉਹ ਡਿਲੀਟ ਮਾਰ ਦੇਣ, ਪਰ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਦੇ ਵਿੱਚ ਸਭ ਕੁਝ ਵਾਪਰਦਾ। ਪਤਾ ਨਹੀਂ ਭਵਿੱਖ ਦੇ ਵਿੱਚ ਕਿਹੜੇ ਪਲ ਕਦੋਂ ਕੀ ਹੋ ਜਾਣਾ। ਅੱਜ ਜਿਹੜੇ ਸੱਤਾ ਦੇ ਨਸ਼ੇ ਵਿੱਚ ਭਾਰਤ ਦੀਆਂ ਸਾਰੀਆਂ ਘੱਟ ਗਿਣਤੀਆਂ ਨੂੰ ਰਗੜ ਨੂੰ ਫਿਰਦੇ ਆ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਨਹੀਂ ਕਦੋਂ ਇਹ ਕਿਸੇ ਦਰ ਦੇ ਉੱਤੇ ਭੀਖ ਮੰਗਦੇ ਹੋਣ, ਜਿਵੇਂ 9ਵੇਂ ਪਾਤਸ਼ਾਹ ਦੇ ਦਰ ਦੇ ਉੱਤੇ ਆ ਕੇ ਕਸ਼ਮੀਰ ਦੇ ਪੰਡਤਾਂ ਨੂੰ ਕਹਿਣਾ ਪਿਆ ਸੀ ਕਿ ਸਾਡਾ ਤਿਲਕ ਤੇ ਜਿਵੇਂ ਉਹ ਬਚਾ ਦਿਓ। ਤੋ ਇਹ ਇਤਿਹਾਸ ਦੇ ਵਿੱਚ ਸਭ ਕੁਝ ਦਰਜ ਆ। ਸੱਚੇ ਪਾਤਸ਼ਾਹ ਸਾਨੂੰ ਬਲ, ਬੁੱਧੀ ਤੇ ਸਮਰੱਥਾ ਬਖਸ਼ਣ ਤੇ ਅਸੀਂ ਆਪਦੇ ਪੰਥ ਲਈ, ਕੌਮ ਲਈ ਕੁਛ ਕਰ ਸਕੀਏ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਬੋਲਦਿਆਂ ਕੋਲੋਂ ਕੋਈ ਸ਼ਬਦ ਉੱਚਾ ਨੀਵਾਂ ਬੋਲਿਆ ਗਿਆ ਹੋਵੇ, ਸੰਗਤ ਬਖਸ਼ਣ ਯੋਗ ਹੈ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।